हेलो एवरीवन, आई होप कि तुसी सारे वधिया होवोगे। जिवें कि तुहानू पता है कि आपां पंजाबी हिस्टरी दे टॉपिक स्टार्ट कीते हन। कल आपां सोर्सेस ऑफ द हिस्टरी ऑफ जो पंजाब सी, कि मतलब कि आपां नू पंजाब दे इतिहास बारे कित्थों कित्थों जानकारी मिलती है, वह वाला टॉपिक कवर कर लिया है। अज आपां फिफ्थ टॉपिक करांगे जी, जिस विच आपां पढ़ांगे अब्दुल समद खां, जकरिया खां अते मीर मन्नू, उसके सिखां नाल किस तरह के संबंध सन, इस चीज़ नूं अज दी वीडियो दे विच आपां कवर करांगे। फस्ट आपां गल करदे हां जी बंदा बहादुर की शहीदी। ये 19 जून 1716 या 9 जून 1716 ईस्वी नूं मन्नी जाती है। 9 या 19 जून नूं लैके कंट्रोवर्सी है जी, तुसीं ऑप्शन के अकॉर्डिंग चूज़ कर लेना है कि 9 जून आउंदा है या 19 जून आउंदा है। जो बंदा बहादुर की शहीदी हो गई सी, तो उस तो बाद सिखां दी अगवाई करन वाला कोई खास आगू नहीं सी, तां जो समय मुगल गवर्नर सी उन्होंने सिखां ते अत्याचार करने जो सी स्टार्ट कर दिते सी। 1713 ईस्वी तो 1753 ईस्वी तक का समा जो मुगल गवर्नर ने पंजाब ते राज किया, इसनों हनेरा युग जां सिखां दे धार्मिक जुल्मां दा युग कहा जाता है। तो आपां नूं एक दा क्वेश्चन आउंदा जी बंदा बहादुर शहीदी की डेट पूछी जाती है, इस तो बाद हनेरा युग या धार्मिक जुल्मां दा युग किस टाइम पीरियड नूं कहा जाता है, इसनों लैके आपां नूं पूछा जाता है। नैक्सट है जी, इस टाइम पीरियड के 1713 से 1753 ईस्वी तक किन्ना किन्ना गवर्नर किया उन्होंने बारे आप देखना है। फस्ट है जी अब्दुल समद खां, 1713 से 1726 ईस्वी। जकरिया खां 1726 से 1745 ईस्वी। यहिया खां 1745 से 1747 ईस्वी। शाह नवाज 1747 से 1748। लास्ट है जी मीर मन्नू 1748 से 1753 ईस्वी। इस टाइम पीरियड के जो बंदा बहादुर सिंह की शहीदी हो गई सी, तो जो छोटे छोटिया जो संगठन से जो आप कह सकते हाँ छोटिया छोटिया संपर्दावान उप संपर्दावान पैदा हुई सी, हुण आपां उन्हां दे बारे एक पढ़ांगे। फस्ट है जी 1734 ईस्वी के बुढ़ा दल तो तरुणा दल बने सी, किस की अगवाई दे विच बने सन जी, नवाब कपूर सिंह जी। नैक्सट है जी 1748 ईस्वी के 29 मार्च 1748 ईस्वी में विसाखी का दिन सी जी, उस दिन अमृतसर के नवाब कपूर सिंह के अधीन दल खालसा बनिया सी। ये बहुत इंपॉर्टेंट क्वेश्चन है। एक तो जी नवाब कपूर सिंह की अगवाई दे विच, एक है जो अपना जी है जी दल खालसा कदों बनिया सी, 29 मार्च 1748 ईस्वी में विसाखी वाला दिन सी जी अमृतसर के नवाब कपूर सिंह मेन नेता सी, पर जो इसका प्रधान सेनापति सी वो सी जी जस्सा सिंह आलूवालिया। तो जो दल खालसा बनिया सी, इसने एक नीति अपनाई सी जिसनों आप कहने हाँ गुरीला युद्ध प्रणाली। जिमें जी मैं तुम्हें पहला दस्या है दल खालसा बनिया सी, इसका जो प्रधान सेनापति सी वो जस्सा सिंह आलूवालिया सी, ते दल खालसा जो सी इन्होंने गुरीला युद्ध प्रणाली अपनाई सी, जिस नाल जो ये बड़ी चतुराई नाल जो अपने दुश्मन सन उन्होंने सामना करते सन, ते जो दुश्मन सी उन्होंने करारी हार दिंदे सन। नैक्सट है जी जो अलग अलग होर संपर्दावान हैं, बंदई खालसा। बंदई खालसा की होंदे सन जी, जो बंदा बहादुर के फॉलोअर होंदे सन, 1712 ਦੇ ਨੇੜ ਤੇੜੇ ਜਦੋਂ ਸਥਾਪਨਾ ਹੋਈ ਸੀ। 1721 ਈਸਵੀ ਵਿੱਚ ਜੋ ਬੰਦਈ ਖਾਲਸਾ ਸੀ, ਇਹਨੂੰ ਤੱਤ ਖਾਲਸਾ ਦੁਆਰਾ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ। ਇਹ ਬੰਦਾ ਬਹਾਦਰ ਨੂੰ ਆਪਣਾ 11ਵਾਂ ਨਾਨਕ ਮੰਨਦੇ ਹਨ। ਤਾਂ ਆਪਾਂ ਯਾਦ ਰੱਖਣਾ ਹੈ ਜੀ ਬੰਦਈ ਖਾਲਸਾ ਕਦੋਂ ਤੋਂ ਕਦੋਂ ਕਦ ਤੱਕ ਸੀ, 1712 ਤੋਂ 1721 ਈਸਵੀ ਤੱਕ, ਅਤੇ ਤੱਤ ਖਾਲਸਾ ਨੇ ਇਸਨੂੰ ਪੰਥ 'ਚੋਂ ਛੇਕਿਆ ਸੀ। ਇਹ ਕਿਸ ਦੇ ਫੋਲੋਅਰ ਕਿਸ ਨੂੰ ਆਪਣਾ ਗੁਰੂ ਮੰਨਦੇ ਸਨ, ਬੰਦਾ ਬਹਾਦਰ ਨੂੰ। ਨੈਕਸਟ ਹੈ ਜੀ ਤੱਤ ਖਾਲਸਾ। ਤੱਤ ਖਾਲਸਾ ਵਾਲੇ ਸਨ ਗੁਰੂ ਗੋਬਿੰਦ ਸਿੰਘ ਜੀ ਨੂੰ, ਜੋ ਫੋਲੋਅਰ ਸਨ ਇਹ ਆਦਿ ਗ੍ਰੰਥ ਨੂੰ ਆਪਣਾ ਗੁਰੂ ਮੰਨਦੇ ਸਨ। ਹੁਣ ਜੀ ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈ ਆਪਾਂ ਪੜ੍ਹਾਂਗੇ। ਜੋ ਬੰਦਈ ਖਾਲਸਾ ਹੈ ਇਹ ਫਤਿਹ ਦਰਸ਼ਨ ਅਤੇ ਫਤਿਹ ਧਰਮ ਦੇ ਕਰਕੇ ਸਾਂਝ ਪਾਉਂਦੇ ਸਨ, ਮਤਲਬ ਜੋ ਆਪਾਂ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ ਉਸ ਦੀ ਥਾਂ 'ਤੇ ਬੰਦਈ ਖਾਲਸਾ ਵਾਲੇ ਜੋ ਬੰਦਾ ਬਹਾਦਰ ਦੇ ਫੋਲੋਅਰ ਸਨ, ਫਤਿਹ ਦਰਸ਼ਨ ਫਤਿਹ ਧਰਮ। ਤੱਤ ਖਾਲਸਾ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਸਨ, ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਬੰਦਈ ਖਾਲਸਾ ਵਾਲੇ ਜੀ ਵੈਜੀਟੇਰੀਅਨ ਸਾਨੂੰ ਮਾਸ ਖਾਣਾ ਪਸੰਦ ਨਹੀਂ ਸੀ ਕਰਦੇ, ਪਰ ਤੱਤ ਖਾਲਸਾ ਵਾਲੇ ਮਾਸ ਖਾਣ ਨੂੰ ਬੁਰਾ ਨਹੀਂ ਸੀ ਮੰਨਦੇ, ਮਤਲਬ ਉਹ ਖਾ ਲੈਂਦੇ ਸਨ। ਬੰਦਈ ਖਾਲਸਾ ਵਾਲੇ ਲਾਲ ਕੱਪੜੇ ਪਾਉਂਦੇ ਸਨ, ਤਾਂ ਇਸ 'ਤੇ ਬਹੁਤ ਵਾਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੁਐਸਚਨ ਆਇਆ ਹੈ, ਅਤੇ ਲਾਲ ਰੰਗ ਦੇ ਕੱਪੜੇ ਕੌਣ ਪਾਉਂਦੇ ਸਨ, ਬੰਦਈ ਵਾਲੇ ਤੱਤ ਵਾਲੇ।
ਤਾਂ ਅਸੀਂ ਕਿਸ ਤਰ੍ਹਾਂ ਯਾਦ ਰੱਖ ਸਕਦੇ ਹਾਂ ਜੀ, ਜੋ ਬੰਦਾ ਹੈ ਬੰਦੇ ਦਾ ਖੂਨ ਲਾਲ ਹੁੰਦਾ ਹੈ, ਜੋ ਬਲੱਡ ਹੈ ਆਪਣੇ ਰੈੱਡ ਕਲਰ ਦਾ ਹੁੰਦਾ ਹੈ। ਤਾਂ ਉਸ ਤੋਂ ਆਪਾਂ ਯਾਦ ਰੱਖਣਾ ਹੈ ਜੋ ਬੰਦਾ ਹੈ ਉਹਦਾ ਖੂਨ ਲਾਲ ਕਲਰ ਦਾ ਹੁੰਦਾ ਹੈ, ਤਾਂ ਬੰਦਈ ਵਾਲੇ ਲਾਲ ਕੱਪੜੇ ਪਾਉਂਦੇ ਸਨ, ਤੱਤ ਖਾਲਸਾ ਵਾਲੇ ਨੀਲੇ ਕੱਪੜੇ। ਇਹਨਾਂ ਦਾ ਨੇਤਾ ਸੀ ਜੀ ਬੰਦਾ ਬਹਾਦਰ ਮਹੰਤ ਸਿੰਘ ਸੰਗਤ ਸਿੰਘ, ਅਤੇ ਤੱਤ ਖਾਲਸਾ ਦਾ ਸੀ ਜੀ ਮਾਤਾ ਸੁੰਦਰੀ ਜੀ, ਬਾਬਾ ਵਿਨੋਦ ਸਿੰਘ, ਬਾਬਾ ਕਾਨ ਸਿੰਘ ਅਤੇ ਭਾਈ ਮਨੀ ਸਿੰਘ। ਨੈਕਸਟ ਹੈ ਜੀ ਗੁਲਾਬ ਰਾਏ। ਗੁਰੂ ਤੇਗ ਬਹਾਦਰ ਜੀ ਦੇ ਭਤੀਜੇ ਗੁਲਾਬ ਰਾਏ ਦੇ ਫੋਲੋਅਰਸ ਸਨ। ਫਿਰ ਸੀ ਜੀ ਹਿੰਦਾਲੀਏ, ਜੋ ਜੰਡਿਆਲਾ ਦੇ ਭਾਈ ਹਿੰਦਾਲ ਦੇ ਫੋਲੋਅਰ ਸਨ। ਉਦਾਸੀ ਮੱਤ, ਜੋ ਬਾਬਾ ਸ਼੍ਰੀ ਚੰਦ ਜੀ ਦੇ ਪੈਰੋਕਾਰ ਸਨ। ਮੀਣੇ, ਜੋ ਪ੍ਰਿਥੀਏ ਦੇ ਵੰਸ਼ ਨਾਲ ਰਿਲੇਟਡ ਸਨ। ਧੀਰਮੱਲੀਏ ਜੀ, ਜੋ ਧੀਰਮੱਲ ਦੇ ਪੈਰੋਕਾਰ ਸਨ। ਨਿਰਮਲੀਏ, ਗੁਰੂ ਗੋਬਿੰਦ ਸਿੰਘ ਜੀ ਨੇ ਜੀ ਇਹ ਸੰਪਦਾ ਸਟਾਰਟ ਕੀਤੀ ਸੀ 17ਵੀਂ ਸੈਂਚਰੀ ਦੇ ਵਿੱਚ, ਜਦੋਂ ਉਹਨਾਂ ਨੇ ਪੰਜ ਸਿੱਖਾਂ ਨੂੰ ਵਾਰਾਣਸੀ, ਜਿਸ ਨੂੰ ਆਪਾਂ ਬਨਾਰਸ ਕਹਿੰਦੇ ਹਾਂ, ਉੱਥੇ ਸੰਸਕ੍ਰਿਤ ਅਤੇ ਹਿੰਦੂ ਟੈਕਸਟ ਪੜ੍ਹਨ ਲਈ ਭੇਜਿਆ ਸੀ। ਮਾਲਵਾ ਖੇਤਰ 'ਚ ਇਹਨਾਂ ਦਾ ਜ਼ਿਆਦਾ ਬੋਲਬਾਲਾ ਸੀ। ਤਾਂ ਆਪਾਂ ਨੂੰ ਇਹ ਚੀਜ਼ ਪੁੱਛੀ ਜਾਂਦੀ ਹੈ ਜੀ, ਇਹ ਕੌਣ ਸਨ ਨਿਰਮਲੀਏ, ਇਹ ਕਿੱਥੇ ਸੰਸਕ੍ਰਿਤ ਪੜ੍ਹਨ ਗਏ ਸਨ, ਵਾਰਾਣਸੀ ਜਾਂ ਬਨਾਰਸ ਦੇ ਵਿੱਚ। ਨੈਕਸਟ ਹੈ ਜੀ ਰਵੀਦਾਸ ਜੀ, ਜੋ 14ਵੀਂ ਸਦੀ ਸੀ। ਇਸ ਵਿੱਚ ਗੁਰੂ ਰਵੀਦਾਸ ਜੀ ਦੇ ਜੋ ਫੋਲੋਅਰ ਸਨ ਉਹਨਾਂ ਨੂੰ ਰਵੀਦਾਸੀਏ ਕਹਿੰਦੇ ਸਨ। ਜੋ ਦਲਿਤ ਲੋਕ ਸੀ ਉਹ ਜ਼ਿਆਦਾ ਇਸ ਨਾਲ ਰਿਲੇਟਡ ਸਨ। ਇਹ ਸਤਿਗੁਰ ਕਹਿੰਦੇ ਸੀ ਰਵੀਦਾਸ ਨੂੰ, ਰਵੀਦਾਸ ਨੂੰ ਕੀ ਕਹਿ ਕੇ ਸੰਬੋਧਨ ਕਰਦੇ ਸੀ ਜੀ, ਸਤਿਗੁਰ ਦੇ ਨਾਮ ਨਾਲ। ਨੈਕਸਟ ਜੀ ਆਪਾਂ ਉਸ ਟਾਈਮ ਜੋ ਲਾਹੌਰ ਪੰਜਾਬ ਦੇ ਮੁਗਲ ਗਵਰਨਰ ਸਨ ਉਹਨਾਂ ਨੂੰ ਵਨ ਬਾਈ ਵਨ ਕਵਰ ਕਰਾਂਗੇ। ਫਸਟ ਹੈ ਜੀ ਅਬਦੁਲ ਸਮਦ ਖਾਂ। ਇਸਦਾ ਟਾਈਮ ਪੀਰੀਅਡ ਆਪਾਂ ਪੜ੍ਹਿਆ ਸੀ 1713 ਤੋਂ 1726 ਈਸਵੀ। 1713 ਈਸਵੀ ਦੇ ਵਿੱਚ ਲਾਹੌਰ ਦਾ ਗਵਰਨਰ ਬਣਿਆ ਸੀ ਅਤੇ 1726 ਈਸਵੀ ਦੇ ਵਿੱਚ ਮੁਲਤਾਨ ਦਾ ਗਵਰਨਰ ਬਣਿਆ ਸੀ। ਇਹਨੂੰ ਕਿਸ ਨੇ ਗਵਰਨਰ ਬਣਾਇਆ ਸੀ ਜੀ? ਮੁਗਲ ਸਮਾਰਟ ਫਰੁਕਸੀਅਨ ਨੇ। ਨੈਕਸਟ ਹੈ ਜੀ ਜੋ 1715 ਈਸਵੀ ਵਿੱਚ ਬੰਦਾ ਬਹਾਦਰ ਨੂੰ ਗੁਰਦਾਸ ਨੰਗਲ ਦੀ ਜੋ ਲੜਾਈ ਹੋਈ ਸੀ ਉਸ ਵਿੱਚ ਅਬਦੁਲ ਸਮਦ ਖਾਂ ਨੇ ਹਰਾਇਆ ਸੀ। 1720 ਈਸਵੀ ਵਿੱਚ ਜੋ ਫਰਕਸੀਅਨ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਜੋ ਅਬਦੁਲ ਸਮਦ ਖਾਂ ਸੀ ਇਸਦੀ ਸ਼ਕਤੀ ਬਹੁਤ ਜ਼ਿਆਦਾ ਘੱਟ ਗਈ ਸੀ। ਇਸ ਦੇ ਟਾਈਮ ਜੋ ਦਬਾਬ ਦਾ ਇਲਾਕਾ ਸੀ ਉਸ ਵਿੱਚ ਈਸਾ ਖਾਂ ਨੇ ਵਿਦਰੋਹ ਕੀਤਾ ਸੀ ਅਤੇ ਕਸੂਰ ਦੇ ਇਲਾਕੇ ਵਿੱਚ ਹੁਸੈਨ ਖਾਨ ਨੇ ਵਿਦਰੋਹ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਉਹ ਪਤਨੀ ਸੀ ਮਾਤਾ ਸੁੰਦਰੀ ਜੀ, ਉਹਨਾਂ ਨੇ ਦਿੱਲੀ ਤੋਂ ਭਾਈ ਮਨੀ ਸਿੰਘ ਨੂੰ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਇਆ ਸੀ ਅਤੇ ਸਿੱਖਾਂ ਦੇ ਆਪਸੀ ਝਗੜੇ ਨਿਪਟਾਉਣ ਲਈ ਭੇਜਿਆ ਸੀ। ਉਹ ਕਿਸ ਦੇ ਟਾਈਮ ਵਿੱਚ ਭੇਜਿਆ ਸੀ ਜੀ? ਅਬਦੁਲ ਸਮਦ ਖਾਂ ਦੇ। ਅਤੇ 1721 ਈਸਵੀ ਦੇ ਵਿੱਚ ਜੋ ਭਾਈ ਮਨੀ ਸਿੰਘ ਸੀ ਉਹਨਾਂ ਨੇ ਵਿਸਾਖੀ ਵਾਲੇ ਦਿਨ ਜੋ ਅੰਮ੍ਰਿਤਸਰ ਦੇ ਵਿੱਚ ਤੱਤ ਖਾਲਸਾ ਅਤੇ ਬੰਦਈ ਖਾਲਸਾ ਇਹਨਾਂ ਦੋਨਾਂ ਦੇ ਵਿੱਚ ਸਮਝੌਤਾ ਕਰਵਾਇਆ ਸੀ। ਤੱਤ ਖਾਲਸਾ ਵਾਲੇ ਕੌਣ ਸਨ ਜੀ? ਗੁਰੂ ਗੋਬਿੰਦ ਸਿੰਘ ਜੀ ਦੇ ਫੋਲੋਅਰ ਸਨ ਅਤੇ ਨੀਲੇ ਰੰਗ ਦੇ ਕੱਪੜੇ ਪਾਉਂਦੇ ਸਨ ਅਤੇ ਮਾਸਕ ਖਾ ਲੈਂਦੇ ਸਨ। ਬੰਦਈ ਖਾਲਸਾ ਵਾਲੇ ਜੋ ਬੰਦਾ ਬਹਾਦਰ ਦੇ ਫੋਲੋਅਰ ਸਨ ਇਹ ਰੈੱਡ ਕਲਰ ਦੇ ਕੱਪੜੇ ਪਾਉਂਦੇ ਸਨ ਅਤੇ ਮਾਸ ਵਗੈਰਾ ਖਾਣਾ ਪਸੰਦ ਨਹੀਂ ਕਰਦੇ ਸੀ। ਤਾਂ ਇਹਨਾਂ ਵਿੱਚ ਸਮਝੌਤਾ ਕਦੋਂ ਕਰਵਾਇਆ ਸੀ? 1721 ਈਸਵੀ ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਭਾਈ ਮਨੀ ਸਿੰਘ ਨੇ। ਅਤੇ ਸਮਝੌਤਾ ਕਰਵਾਉਣ ਲਈ ਭੇਜਿਆ ਕਿਹਨੇ ਸੀ? ਗੁਰੂ ਗੋਬਿੰਦ ਸਿੰਘ ਜੀ ਦੀ ਉਹ ਪਤਨੀ ਸੀ ਮਾਤਾ ਸੁੰਦਰੀ ਜੀ ਨੇ, ਉਹਨਾਂ ਨੇ ਦਿੱਲੀ ਤੋਂ ਇਹਨਾਂ ਨੂੰ ਭੇਜਿਆ ਸੀ ਅਤੇ ਹਰਿਮੰਦਰ ਸਾਹਿਬ ਦਾ ਜੋ ਹੈੱਡ ਗ੍ਰੰਥੀ ਹੈ ਉਹ ਵੀ ਭਾਈ ਮਨੀ ਸਿੰਘ ਨੂੰ ਬਣਾਇਆ ਗਿਆ ਸੀ। 1726 ਈਸਵੀ ਦੇ ਵਿੱਚ ਜੋ ਅਬਦੁਲ ਸਮਦ ਖਾਂ ਸੀ ਉਹਦੀ ਸ਼ਕਤੀ ਫਰੁਕਸੀਅਨ ਦੀ ਡੈਥ ਤੋਂ ਬਾਅਦ ਬਹੁਤ ਘੱਟ ਗਈ ਸੀ। ਤਾਂ ਉਸ ਟਾਈਮ ਦੇ ਵਿੱਚ ਜੋ ਮੁਗਲ ਸਮਰਾਟ ਸੀ ਉਹਨਾਂ ਨੇ ਇਹਨੂੰ ਪੰਜਾਬ 'ਚੋਂ ਹਟਾਤਾ ਸੀ ਅਤੇ ਮੁਲਤਾਨ ਦਾ ਗਵਰਨਰ ਬਣਾਤਾ ਸੀ। ਅਤੇ ਇਸ ਦੀ ਜਗ੍ਹਾ 'ਤੇ ਜੋ ਪੰਜਾਬ ਦਾ ਗਵਰਨਰ ਬਣਾਇਆ ਸੀ ਉਸਦਾ ਵੱਡਾ ਪੁੱਤਰ ਸੀ ਜਕਰੀਆ ਖਾਂ, ਉਸ ਨੂੰ ਬਣਾਇਆ ਗਿਆ। ਅਤੇ ਇਸ ਦੇ ਟਾਈਮ ਵਿੱਚ ਮੁਗਲ ਗਵਰਨਰ ਕੌਣ ਸੀ ਜੀ? ਮੁਹੰਮਦ ਸ਼ਾਹ ਰੰਗੀਲੇ, ਕਿਉਂਕਿ ਜੋ ਫਰਕਸੀਅਨ ਸੀ ਉਹਦੀ ਡੈਥ ਹੋ ਗਈ ਸੀ। ਇਸ ਤੋਂ ਬਿਨਾਂ ਜੀ ਇਹਨੂੰ ਕਿਹੜੇ ਕਿਹੜੇ ਅਬਦੁਲ ਸਮਦ ਖਾਂ ਨੂੰ ਟਾਈਟਲ ਮਿਲੇ ਸਨ? ਸ਼ਮਸ਼ੀਰ ਏ ਸਲਤਨਤ, ਜਿਸਦਾ ਮਤਲਬ ਹੈ ਰਾਜ ਦੀ ਤਲਵਾਰ, ਫਰੁਕਸੀਅਨ ਨੇ ਦਿੱਤਾ ਸੀ। ਦਲੇਰ ਜੰਗ, ਜਦੋਂ ਇਹ ਕਸ਼ਮੀਰ ਦਾ ਗਵਰਨਰ ਸੀ ਤਾਂ ਉਸ ਟਾਈਮ ਇਹਨੂੰ ਦਿੱਤਾ ਸੀ। 1721 ਈਸਵੀ ਦੇ ਨੇੜੇ ਤੇੜੇ ਸਿੱਖਾਂ 'ਚ ਬਹੁਤ ਜ਼ਿਆਦਾ ਏਕਤਾ ਹੋਣ ਕਰਕੇ ਉਹਨਾਂ ਦੀਆਂ ਸਰਗਰਮੀਆਂ ਸੀ ਜੋ ਬਹੁਤ ਜ਼ਿਆਦਾ ਤੇਜ਼ ਹੋ ਗਈਆਂ ਸੀ। ਉਹਨਾਂ ਨੇ 100-100 ਦੇ ਜਥੇ ਬਣਾ ਕੇ ਜੋ ਮੁਗਲ ਪ੍ਰਦੇਸ਼ ਸੀ ਉਹਨਾਂ ਵਿੱਚ ਜੋ ਲੁੱਟਮਾਰ ਸੀ ਕਰਨੀ ਸਟਾਰਟ ਕਰ ਦਿੱਤੀ ਸੀ। ਉਹਨਾਂ ਕਰਕੇ ਹਿੰਦੂ ਅਤੇ ਮੁਸਲਮਾਨ ਕਰਮਚਾਰੀਆਂ ਨੂੰ ਸਖ਼ਤ ਸਜ਼ਾਵਾਂ ਦਿੱਤੀਆਂ ਸੀ ਜਿਨ੍ਹਾਂ ਨੇ ਸਿੱਖਾਂ ਨੂੰ ਮੁਗਲਾਂ ਦੇ ਹਵਾਲੇ ਕੀਤਾ ਸੀ। ਤਾਂ ਉਸ ਟਾਈਮ ਦੇ ਵਿੱਚ ਇੱਕ ਵਿਅਕਤੀ ਸੀ ਰਾਮਜੀ ਮੱਲ, ਜਿਸ ਨੇ ਅਬਦੁਲ ਸਮਦ ਖਾਂ ਨੂੰ ਸਿੱਖਾਂ ਬਾਰੇ ਸ਼ਿਕਾਇਤ ਕੀਤੀ ਸੀ। ਤਾਂ ਇਸ ਨੇ ਅਸਲਮ ਖਾਂ ਦੇ ਅਧੀਨ ਸੈਨਾ ਭੇਜੀ ਸੀ। ਇੱਕ ਉਸ ਸਮੇਂ ਪਰਸਨ ਸੀ ਜੀ ਪੱਟੀ ਦਾ ਚੌਧਰੀ ਦੇਵ ਅਤੇ ਉਸ ਦਾ ਦੀਵਾਨ ਹਰ ਸਾਹਿਬ, ਇਹ ਦੋਨੋਂ ਵੀ ਇਸ ਦੇ ਅਸਲਮ ਖਾਂ ਦੀ ਹੈਲਪ ਕਰਨ ਲਈ ਆਏ ਸੀ।
ਪਰ ਅਚਾਨਕ ਹੀ ਜਦ ਇਹਨਾਂ ਦੇ ਵਿੱਚ ਲੜਾਈ ਹੋ ਰਹੀ ਸੀ ਤਾਂ ਬਿਜਲੀ ਡਿੱਗਣ ਦੇ ਕਾਰਨ ਜੋ ਹਰ ਸਹਾਇ ਸੀ ਉਸਦੀ ਮੌਤ ਹੋ ਗਈ ਸੀ, ਜਿਹਦੇ ਨਾਲ ਜੋ ਸਾਰੇ ਦੁਸ਼ਮਣ ਸੀ ਉਹ ਡਰ ਗਏ ਸੀ ਅਤੇ ਸਿੱਖਾਂ ਨੇ ਇਹਨਾਂ ਨੂੰ ਹਰਾ ਦਿੱਤਾ ਸੀ। ਤਾਂ ਲਾਸਟ ਵਿੱਚ ਉਹੀ ਪੁਆਇੰਟ ਆਉਂਦਾ ਹੈ ਜੀ 26 ਈਸਵੀ ਵਿੱਚ, ਕਿਉਂਕਿ ਇਹਦੀ ਸ਼ਕਤੀ ਸੀ ਬਹੁਤ ਜ਼ਿਆਦਾ ਘੱਟ ਰਹੀ ਸੀ, ਸਿੱਖਾਂ ਦੀ ਏਕਤਾ ਜ਼ਿਆਦਾ ਵੱਧ ਰਹੀ ਸੀ, ਜਗ੍ਹਾ ਜਗ੍ਹਾ 'ਤੇ ਵਿਦਰੋਹ ਹੋ ਰਹੇ ਸਨ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਕਿਉਂਕਿ ਇਸਦੀ ਜੋ ਏਜ ਆ ਉਹ ਵੀ ਬਹੁਤ ਜ਼ਿਆਦਾ ਹੋ ਗਈ ਸੀ ਅਤੇ ਇਸ ਪਹਿਲਾਂ ਵਰਗਾ ਇਸ ਵਿੱਚ ਜੋਸ਼ ਨਹੀਂ ਸੀ, ਅਜਿਹੀਆਂ ਚੀਜ਼ਾਂ ਨੂੰ ਦੇਖਦੇ ਹੋਏ 1726 ਈਸਵੀ ਵਿੱਚ ਪੰਜਾਬ ਦੀ ਥਾਂ ਇਸ ਨੂੰ ਮੁਲਤਾਨ ਦਾ ਗਵਰਨਰ ਬਣਾ ਦਿੱਤਾ। ਤੁਸੀਂ ਇਹ ਚੀਜ਼ ਯਾਦ ਰੱਖਣੀ ਹੈ ਜੀ 1726 ਈਸਵੀ ਵਿੱਚ ਇਸ ਨੂੰ ਕਿੱਥੋਂ ਦਾ ਗਵਰਨਰ ਬਣਾਇਆ ਗਿਆ ਅਤੇ ਇਸ ਤੋਂ ਬਾਅਦ ਇਸਦਾ ਜੋ ਵੱਡਾ ਪੁੱਤਰ ਸੀ ਜ਼ਕਰੀਆ ਖਾਂ ਉਸ ਨੂੰ ਪੰਜਾਬ ਦਾ ਗਵਰਨਰ ਬਣਾਇਆ ਗਿਆ। ਸੈਕਿੰਡ ਲਾਹੌਰ ਜਾਂ ਪੰਜਾਬ ਦਾ ਗਵਰਨਰ ਹੈ ਜੀ ਜ਼ਕਰੀਆ ਖਾਂ 1726 ਤੋਂ 1745 ਈਸਵੀ ਤੱਕ। ਇਹ ਜੋ ਅਬਦੁਲ ਸਮਦ ਖਾਨ ਸੀ ਉਸਦਾ ਵੱਡਾ ਪੁੱਤਰ ਸੀ। 1726 ਈਸਵੀ ਵਿੱਚ ਜਦੋਂ ਅਬਦਸ ਨੂੰ ਮੁਲਤਾਨ ਦਾ ਗਵਰਨਰ ਬਣਾ ਦਿੱਤਾ ਗਿਆ ਤਾਂ ਇਸ ਨੂੰ ਪੰਜਾਬ ਦਾ ਲਾਹੌਰ ਦਾ ਗਵਰਨਰ ਬਣਾਇਆ ਗਿਆ। ਇਸੇ ਦੀ ਬਹਾਦਰੀ ਕਰਕੇ ਇਹਨੂੰ ਖਾਨ ਬਹਾਦਰ ਦੀ ਉਪਾਧੀ ਵੀ ਮਿਲੀ ਸੀ ਅਤੇ 1745 ਈਸਵੀ ਤੱਕ ਇਹ ਪੰਜਾਬ ਦਾ ਗਵਰਨਰ ਰਿਹਾ ਸੀ 26 ਤੋਂ 45 ਈਸਵੀ ਤੱਕ। ਅਤੇ ਇਸ ਦੇ ਟਾਈਮ ਜੋ ਮੁਗਲ ਰਾਜਾ ਸੀ ਉਹ ਸ਼ੀਰ ਜੀ ਮੁਹੰਮਦ ਸ਼ਾਹ ਰੰਗੀਲਾ, ਇਸ ਨੇ ਸਿੱਖਾਂ ਵਿਰੁੱਧ ਬਹੁਤ ਦਮਨਕਾਰੀਆਂ ਨੀਤੀਆਂ ਅਪਣਾਈਆਂ ਸੀ, ਬਹੁਤ ਅੱਤਿਆਚਾਰ ਕੀਤੇ ਸੀ। ਇਹਨੇ 20,000 ਸੈਨਿਕ ਸੀ ਉਹ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਲਈ ਭਰਤੀ ਕਰ ਲਏ ਸੀ, ਅਲੱਗ ਅਲੱਗ ਤਰ੍ਹਾਂ ਦੀਆਂ ਟੁਕੜੀਆਂ ਬਣਾਈਆਂ ਸੀ ਤਾਂ ਕਿ ਜੋ ਸਿੱਖ ਸੀ ਉਹਨਾਂ ਨੂੰ ਕੁਚਲਿਆ ਜਾ ਸਕੇ। ਇਹ ਰੋਜ਼ ਸਿੱਖਾਂ ਦਾ ਪਿੱਛਾ ਕਰਦੇ ਸਨ ਇਸਦੀ ਜੋ ਸੈਨਾ ਸੀ, ਅਤੇ ਉਹਨਾਂ ਨੂੰ ਫੜ ਕੇ ਲਿਆਉਂਦੇ ਸੀ, ਜੰਜੀਰਾਂ ਵਿੱਚ ਬੰਨ੍ਹ ਕੇ ਲਾਹੌਰ ਲੈ ਕੇ ਆਉਂਦੇ ਸੀ। ਇਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਗੇਟ ਦੇ ਬਾਹਰ ਲਿਆਉਂਦਾ ਜਾਂਦਾ ਸੀ ਜਿੱਥੇ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ ਸੀ। ਅਤੇ ਜਿੱਥੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ ਦਿੱਲੀ ਗੇਟ ਦੇ ਬਾਹਰ, ਉਸ ਜਗ੍ਹਾ ਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਸ਼ਹੀਦ ਗੰਜ। ਇਸ ਤੋਂ ਬਿਨਾਂ ਜੀ ਇਸ ਨੇ ਇੱਕ ਹੋਰ ਐਲਾਨ ਵੀ ਕੀਤਾ ਸੀ ਕਿ ਜੋ ਵੀ ਆਪਾਂ ਨੂੰ ਸਿੱਖਾਂ ਬਾਰੇ ਸੂਹ ਦੇਵੇਗਾ ਜਾਂ ਸਿੱਖਾਂ ਨੂੰ ਫੜਾਵੇਗਾ ਉਹਨਾਂ ਨੂੰ ਅਲੱਗ ਅਲੱਗ ਤਰ੍ਹਾਂ ਦੇ ਇਨਾਮ ਦਿੱਤੇ ਜਾਣਗੇ। ਤਾਂ 10 ਰੁਪਏ ਦਿੱਤੇ ਜਾਂਦੇ ਸੀ ਜੀ ਜੋ ਸਿੱਖਾਂ ਬਾਰੇ ਸੂਹ ਦਿੰਦਾ ਸੀ, 25 ਰੁਪਏ ਜੋ ਸਿੱਖਾਂ ਨੂੰ ਗ੍ਰਿਫਤਾਰ ਕਰਵਾਉਂਦਾ ਸੀ, 50 ਰੁਪਏ ਜੋ ਗ੍ਰਿਫਤਾਰ ਕਰਕੇ ਸਰਕਾਰ ਦੇ ਹਵਾਲੇ ਵੀ ਕਰਦਾ ਸੀ, ਅਤੇ 100 ਰੁਪਇਆ ਦਿੱਤਾ ਜਾਂਦਾ ਸੀ ਜੋ ਸੈਰ ਵੱਢ ਕੇ ਸਰਕਾਰ ਨੂੰ ਦਿੰਦਾ ਸੀ। ਤਾਂ ਇਸ ਤਰ੍ਹਾਂ ਇਸਨੇ ਬਹੁਤ ਦਮਨਕਾਰੀ ਨੀਤੀਆਂ ਅਪਣਾਈਆਂ ਸੀ ਸਿੱਖਾਂ ਦੇ ਖਿਲਾਫ, ਪਰ ਸਿੱਖ ਕਿਸੇ ਨਾ ਕਿਸੇ ਤਰ੍ਹਾਂ ਆਪਦੇ ਆਪ ਨੂੰ ਬਚਾ ਕੇ ਜੰਗਲਾਂ 'ਚ ਲੁੱਕ ਕੇ ਆਪਦੇ ਆਪ ਨੂੰ ਬਚਾ ਰਹੇ ਸਨ। ਨੈਕਸਟ ਇਸ ਦੇ ਟਾਈਮ ਹੋਇਆ ਸੀ ਜੀ ਸੈਕਿੰਡ ਈਵੈਂਟ ਜੋ ਘਟਨਾ ਹੋਈ ਸੀ ਇੰਸੀਡੈਂਟ ਸੀ ਤਾਰਾ ਸਿੰਘ ਵਾਨ ਦੀ ਸ਼ਹੀਦੀ। ਤਾਰਾ ਸਿੰਘ ਵਾਨ ਸੀ ਜੀ ਸਿੱਖਾਂ ਵਿੱਚ ਬਹੁਤ ਪ੍ਰਸਿੱਧ ਸੀ, ਇਹ ਵਾਂ ਪਿੰਡ ਦਾ ਸੀ ਅਤੇ ਵਾਂ ਪਿੰਡ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ ਅਤੇ ਇਹ ਇੱਕ ਕਿਸਾਨ ਸੀ। ਨੁਸ਼ਹਿਰਾ ਡੱਲਾ ਦਾ ਇੱਕ ਹਿੰਦੂ ਅਫਸਰ ਸੀ ਜੀ ਸਾਹਿਬ ਰਾਏ। ਜਸਦੀਪ ਜੋ ਵਾਂ ਸਿੰਘ ਸੀ ਉਸ ਦੇ ਨਾਲ ਕੋਈ ਤਕਰਾਰ ਹੋ ਗਈ ਸੀ ਕਿਸੇ ਚੀਜ਼ ਨੂੰ ਲੈ ਕੇ, ਜਿਸਦਾ ਕਰਕੇ ਜੋ ਤਾਰਾ ਸਿੰਘ ਸੀ ਉਹਨੇ ਉਹਦੀਆਂ ਜੋ ਘੋੜੀਆਂ ਸੀ ਚੁਰਾ ਕੇ ਵੇਚ ਦਿੱਤੀਆਂ ਸੀ ਅਤੇ ਜੋ ਪੈਸੇ ਮਿਲੇ ਸੀ ਉਹ ਲੰਗਰ ਦੇ ਵਿੱਚ ਦੇ ਦਿੱਤੇ। ਇਹਤੇ ਜੋ ਸਾਹਿਬ ਰਾਏ ਸੀ ਉਹ ਬਿਲਕੁਲ ਹੀ ਨਾਰਾਜ਼ ਹੋ ਗਿਆ ਅਤੇ ਉਹਨੇ ਜਫਰ ਬੇਗ ਜੋ ਉਸ ਸਮੇਂ ਪੱਟੀ ਦਾ ਸ਼ਾਸਕ ਸੀ ਉਹ ਤੋਂ ਮਦਦ ਮੰਗੀ ਸੀ। ਤਾਂ ਪੱਟੀ ਦੇ ਸ਼ਾਸਕ ਜਫਰ ਬੇਗ ਨੇ ਆਪਣੇ ਜੋ ਭਤੀਜੇ ਦੇ ਅਧੀਨ 100 ਸਿਪਾਹੀ ਭੇਜੇ ਸੀ, ਪਰ ਸਿੱਖਾਂ ਸਾਹਮਣੇ ਉਹ ਨਹੀਂ ਟਿਕ ਸਕੇ। ਤਾਂ ਉਸ ਦੇ ਵਿੱਚ ਜੋ ਜਫਰ ਬੇਗ ਦਾ ਭਤੀਜਾ ਸੀ ਉਸਦੀ ਮੌਤ ਹੋ ਗਈ ਸੀ। ਤਾਂ ਇਸ ਚੀਜ਼ ਤੋਂ ਉਹ ਹੋਰ ਭੜਕ ਗਿਆ ਅਤੇ ਉਹਨੇ 2000 ਸਿਪਾਹੀ ਫਿਰ ਭੇਜੇ ਅਤੇ ਸਿੱਖਾਂ ਨੇ ਉਹਨਾਂ ਨੂੰ ਵੀ ਜੋ ਸੀ ਗੁੱਸੇ ਵਿੱਚ ਆ ਗਏ ਅਤੇ ਸਿੱਖਾਂ ਨੂੰ ਦੇ ਨਾਲ ਨਾਲ ਜੋ ਤਾਰਾ ਸਿੰਘ ਸੀ ਇਸ ਦੇ ਟਾਈਮ 22 ਸੈਨ ਸਨ ਤਾਰਾ ਸਿੰਘ ਸੀ ਉਹਨਾਂ ਨੂੰ ਵੱਢ ਕੇ ਮਾਰ ਦਿੱਤਾ ਗਿਆ। ਤਾਰਾ ਸਿੰਘ ਅਤੇ ਇਹਨਾਂ ਦੇ ਜੋ 22 ਸਾਥੀ ਸੀ, ਕੁਐਸਚਨ ਆਉਂਦਾ ਹੈ ਕਿ ਤਾਰਾ ਸਿੰਘ ਨਾਲ ਕਿੰਨੇ ਜਾਣੇ ਸਨ, 22 ਸਾਥੀ ਆ ਟੋਟਲ 23 ਹੋ ਗਏ। ਤਾਂ ਇਹਨਾਂ ਨੂੰ ਜੋ ਉਸ ਟਾਈਮ ਆ ਮੁਗਲਾਂ ਨੇ ਜੋ ਉਹਨਾਂ ਦੇ ਸਿਪਾਹੀ ਸੀ ਉਹਨਾਂ ਨੇ ਮਾਰ ਦਿੱਤਾ ਸੀ। ਤਾਰਾ ਸਿੰਘ ਵਾਨ ਦੀ ਜਦੋਂ ਸ਼ਹੀਦੀ ਹੋ ਗਈ ਸੀ ਇਸ ਤੋਂ ਬਾਅਦ ਜੀ ਭਾਈ ਦਰਬਾਰਾ ਸਿੰਘ ਸੀ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸ਼ਕਤੀਸ਼ਾਲੀ ਜਥਾ ਬਣਿਆ ਸੀ ਜੋ ਮੁਗਲਾਂ ਦੇ ਵਿਰੁੱਧ ਸੀ ਅਤੇ ਉਹਨਾਂ ਨੇ ਮੁਲਤਾਨ ਤੋਂ ਲਿਜਾਏ ਜਾ ਰਹੇ ਜੋ ਸਰਕਾਰੀ ਖਜ਼ਾਨਾ ਸੀ ਲਗਭਗ 4 ਲੱਖ ਰੁਪਏ ਸੀ ਉਹ ਲੁੱਟ ਰਹੇ ਸਨ। ਅਤੇ ਇਸੇ ਤਰ੍ਹਾਂ ਉਹਨਾਂ ਨੇ ਜੋ ਚਵਿੰਡਾ ਤੋਂ ਲਾਹੌਰ ਅਤੇ ਕਸੂਰ ਤੋਂ ਲਾਹੌਰ ਜਾਣ ਵਾਲਾ ਖਜ਼ਾਨਾ ਵੀ ਲੁੱਟ ਲਿਆ ਸੀ। ਇਸ ਤੋਂ ਬਾਅਦ ਹੈ ਜੀ ਤਾਰਾ ਸਿੰਘ ਵਾਨ ਦੀ ਸ਼ਹੀਦੀ ਤੋਂ ਬਾਅਦ ਇਸ ਦੇ ਟਾਈਮ ਇੱਕ ਚੀਜ਼ ਹੋਈ ਸੀ ਧਾਰਮਿਕ ਯੁੱਧ ਜਿਹਨੂੰ ਆਪਾਂ ਜਹਾਦ ਕਹਿੰਦੇ ਹਾਂ। ਤਾਂ ਆਪਾਂ ਨੂੰ ਕੁਐਸਚਨ ਆਉਂਦਾ ਹੈ ਜੀ ਜਹਾਦ ਕੀ ਹੁੰਦਾ ਹੈ, ਧਾਰਮਿਕ ਯੁੱਧ। ਉਸ ਦਾ ਐਲਾਨ ਵੀ ਜ਼ਕਰੀਆ ਖਾਨ ਦੇ ਟਾਈਮ ਹੀ ਹੋਇਆ ਸੀ। ਜੋ ਜ਼ਕਰੀਆ ਖਾਨ ਸੀ ਜੀ ਉਹ ਸਿੱਖਾਂ ਤੋਂ ਜੋ ਉਹਨਾਂ ਦੀ ਗੋਰੀਲਾ ਯੁੱਧ ਨੀਤੀ ਸੀ ਉਹ ਤੋਂ ਬਹੁਤ ਦੁਖੀ ਹੋ ਗਿਆ ਸੀ। ਤਾਂ ਉਸਨੇ ਧਾਰਮਿਕ ਯੁੱਧ ਜਿਸਨੂੰ ਆਪਾਂ ਜਹਾਦ ਕਹਿੰਦੇ ਹਾਂ ਉਸ ਦਾ ਐਲਾਨ ਕਰ ਦਿੱਤਾ ਸੀ। ਇਸ 'ਤੇ ਜੋ ਪੰਜਾਬ ਦੇ ਲੱਖਾਂ ਮੁਸਲਮਾਨ ਸੀਗੇ ਉਹ ਹੈਦਰੀ ਝੰਡੇ ਦੇ ਹੇਠਾਂ ਇਕੱਠੇ ਹੋ ਗਏ ਸੀ। ਇਸ ਵਿੱਚ ਹਰ ਵਰਗ ਦੇ ਲੋਕ ਸੀਗੇ ਅਤੇ ਇਸ ਦਾ ਜੋ ਨੇਤਾ ਸੀ ਧਾਰਮਿਕ ਯੁੱਧ ਦਾ ਉਹ ਕੌਣ ਸੀ ਜੀ, ਮੀਰ ਅਨਾਇਤ ਖਾਂ। ਤਾਂ ਇਸ 'ਤੇ ਜੋ ਮੁਸਲਮਾਨ ਹਨ ਜੋ ਮੁਸਲਮਾਨ ਲੜਾਈ ਹੋਈ ਆ ਸਿੱਖਾਂ ਦੇ ਵਿੱਚ ਤਾਂ ਉਹ ਭੀਲੋਵਾਲ ਸਥਾਨ 'ਤੇ ਲੜਾਈ ਹੋਈ ਆ ਅਤੇ ਇਸ ਦੇ ਵਿੱਚ ਜੋ ਮੁਸਲਮਾਨ ਸਨ ਉਹ
ਹਾਰ ਗਏ ਸਨ ਕਿਉਂਕਿ ਉਸ ਟਾਈਮ ਸਿੱਖਾਂ ਦੀ ਸ਼ਕਤੀ ਬਹੁਤ ਜ਼ਿਆਦਾ ਸੀ ਤਾਂ ਉਹਨਾਂ ਨੂੰ ਨਹੀਂ ਦਬਾ ਸਕੀ ਸੀ। ਤਾਂ ਆਪਾਂ ਇਸ ਵਿੱਚ ਪੁਆਇੰਟ ਯਾਦ ਰੱਖਣਾ ਹੈ ਜੀ, ਆਪਾਂ ਨੂੰ ਆਉਂਦਾ ਧਾਰਮਿਕ ਯੁੱਧ ਦਾ ਨੇਤਾ ਕੌਣ ਸੀ, ਸਾਰੇ ਮੁਸਲਮਾਨ ਕਿਸ ਝੰਡੇ ਥੱਲੇ ਇਕੱਠੇ ਹੋਏ ਸੀ ਅਤੇ ਜੋ ਲੜਾਈ ਹੋਈ ਸੀ ਸਿੱਖਾਂ ਅਤੇ ਮੁਸਲਮਾਨਾਂ ਦੇ ਵਿੱਚ ਉਹ ਕਿੱਥੇ ਹੋਈ ਸੀ, ਤਾਂ ਉਹ ਭੀਲੋਵਾਲ ਨਾਮ ਦੇ ਸਥਾਨ 'ਤੇ ਹੋਈ ਸੀ। ਨੈਕਸਟ ਹੈ ਜੀ ਜ਼ਕਰੀਆ ਖਾਨ ਦੀ ਸਮਝੌਤੇ ਦੀ ਨੀਤੀ। ਜਦੋਂ ਜ਼ਕਰੀਆ ਖਾਨ ਨੇ ਦੇਖ ਲਿਆ ਕਿ ਜੋ ਸਿੱਖ ਸਨ ਉਹਨਾਂ ਨੂੰ ਦਬਾਉਣਾ ਪੋਸੀਬਲ ਨਹੀਂ ਹੈ, ਤਾਂ ਉਸਨੇ ਇਹ ਸੋਚਿਆ ਕਿ ਕਿਉਂ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਠੱਲ ਪਾਉਣ ਲਈ ਇਹਨਾਂ ਨਾਲ ਸਮਝੌਤਾ ਕੀਤਾ ਜਾਵੇ। ਤਾਂ 1733 ਈਸਵੀ ਦੇ ਵਿੱਚ ਉਸਨੇ ਜੋ ਸਮੇਂ ਨਵਾਬ ਦੀ ਉਪਾਧੀ ਜੋ ਜਥੇਦਾਰ ਕਪੂਰ ਸਿੰਘ ਸੀ, ਪਹਿਲਾਂ ਜੀ ਨਵਾਬ ਨਹੀਂ ਲੱਗਦਾ ਸੀ, ਇਹਦਾ ਨਾਮ ਜਥੇਦਾਰ ਕਪੂਰ ਸਿੰਘ ਸੀ, ਉਸਨੂੰ ਨਵਾਬ ਦੀ ਉਪਾਧੀ ਦਿੱਤੀ ਅਤੇ ਉਸਦਾ ਨਾਮ ਪੈ ਗਿਆ ਨਵਾਬ ਕਪੂਰ ਸਿੰਘ, ਅਤੇ ਉਸਦੇ ਲਈ 1,00,000 ਰੁਪਏ ਵੀ ਦਿੱਤੇ। ਇਸ ਸਮਝੌਤੇ ਲਈ ਜੋ ਜ਼ਕਰੀਆ ਖਾਨ ਸੀ ਉਹਨੇ ਠੇਕੇਦਾਰ ਸੁਬੇਗ ਸਿੰਘ ਨੂੰ ਨਵਾਬ ਕਪੂਰ ਸਿੰਘ ਜੋ ਜਥੇਦਾਰ ਕਪੂਰ ਸਿੰਘ ਸੀ ਉਸ ਨਾਲ ਗੱਲਬਾਤ ਕਰਨ ਲਈ ਅੰਮ੍ਰਿਤਸਰ ਭੇਜਿਆ ਸੀ, ਕਿਉਂਕਿ ਉਹ ਚਾਹੁੰਦਾ ਸੀ ਕਿ ਉਹਨਾਂ ਵਿੱਚ ਜੋ ਵੀ ਚੀਜ਼ ਹੈ ਉਹ ਸੁਲਝ ਜਾਵੇ, ਉਹ ਸਿਰਫ ਇੱਕ ਸਿੱਖਾਂ ਨੂੰ ਦਬਾਉਣਾ ਚਾਹੁੰਦਾ ਸੀ। ਇਸ ਤੋਂ ਬਾਅਦ ਹੈ ਜੀ ਬੁੱਢਾ ਦਲ ਅਤੇ ਤਰੁਣਾ ਦਲ ਬਣੇ ਸੀ। ਬੁੱਢਾ ਦਲ ਕੀ ਆਉਣ ਸਨ ਜੀ, ਕਿਹੜੇ ਏਜ ਦੇ ਲੋਕ ਆਉਂਦੇ ਸਨ, 40 ਤੋਂ ਵੱਧ ਸਾਲ ਦੇ। ਇਹਨਾਂ ਦਾ ਕੰਮ ਕੀ ਸੀ ਜੀ ਬੁੱਢਾ ਦਲ ਦਾ, ਸਿੱਖ ਧਰਮ ਦਾ ਪ੍ਰਚਾਰ ਅਤੇ ਧਾਰਮਿਕ ਸਥਾਨਾਂ ਦੀ ਰੱਖਿਆ ਕਰਨਾ, ਕਿਉਂਕਿ ਉਹ ਲੜਾਈ ਵਗੈਰਾ ਨਹੀਂ ਕਰ ਸਕਦੇ ਸੀ। ਤਾਂ ਇਹਨਾਂ ਦਾ ਨੇਤਾ ਦਾ ਨਾਮ ਯਾਦ ਕਰਨਾ ਹੈ ਜੀ ਨਵਾਬ ਕਪੂਰ ਸਿੰਘ ਅਤੇ ਗੁਰਬਖਸ਼ ਸਿੰਘ। ਨੈਕਸਟ ਹੈ ਜੀ ਤਰੁਣਾ ਦਲ। ਤਰੁਣਾ ਦਲ ਦੇ ਵਿੱਚ ਨੌਜਵਾਨ ਲੋਕ ਆਉਂਦੇ ਸੀ, 40 ਤੋਂ ਘੱਟ ਸਾਲ ਜਿਨ੍ਹਾਂ ਦੀ ਉਮਰ ਸੀ। ਇਹ ਸਿੱਖ ਸੰਪਰਦਾਇ ਦੀ ਰੱਖਿਆ ਦੀ ਜ਼ਿੰਮੇਵਾਰੀ ਸੀ, ਕੋਈ ਲੜਾਈ ਵਗੈਰਾ ਹੁੰਦੀ ਸੀ ਉਹ ਸਾਰੀ ਕਰਦੇ ਸੀ। ਇਹਦੇ ਵਿੱਚ ਕੌਣ ਸਨ ਜੀ, ਦੀਪ ਸਿੰਘ, ਕਾਨ ਸਿੰਘ, ਵੀਰੂ ਸਿੰਘ, ਕਰਮ ਸਿੰਘ, ਦਸੌਂਦਾ ਸਿੰਘ। ਇਹਨਾਂ ਦੇ ਕਿੰਨੇ ਕੇਂਦਰ ਸਨ, ਅੰਮ੍ਰਿਤਸਰ ਦੇ ਵਿੱਚ 5 ਕੇਂਦਰ ਸਨ। ਇਹਨਾਂ ਦਾ ਆਪਣਾ ਨਗਾਰਾ ਝੰਡਾ, ਹਰੇਕ ਜਥੇ ਦਾ ਆਪਦਾ ਜੋ ਨਗਾਰਾ ਅਤੇ ਝੰਡਾ ਜੋ ਹੈ ਜੀ ਉਹ ਹੁੰਦਾ ਸੀ। ਇਹ ਸੰਪਰਦਾਇ ਦੀ ਰੱਖਿਆ ਦੀ ਜ਼ਿੰਮੇਵਾਰੀ ਦਾ ਸਾਰਾ ਕੰਮ ਇਹਨਾਂ ਦੇ ਅੰਡਰ ਸੀ। ਉਸ ਟਾਈਮ ਦੇ ਵਿੱਚ ਜੀ ਜੋ ਬੁੱਢਾ ਦਲ ਅਤੇ ਤਰੁਣਾ ਦਲ ਬਣੇ ਸਨ ਉਹਨਾਂ ਦੀ ਸ਼ਕਤੀ ਦੇ ਨਾਲ ਸਿੱਖਾਂ ਦੇ ਜੋ ਹੌਂਸਲੇ ਆ ਬਹੁਤ ਜ਼ਿਆਦਾ ਬੁਲੰਦ ਹੋ ਗਏ ਸੀ। ਤਾਂ ਇਹ ਚੀਜ਼ ਸੀ ਇਸਨੇ ਜ਼ਕਰੀਆ ਖਾਨ ਨੂੰ ਬਹੁਤ ਅਪਸੈਟ ਕਰਤਾ ਸੀ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੁਚਲਿਆ ਜਾਵੇ। ਤਾਂ ਇਸਨੇ ਦੁਬਾਰਾ ਸੰਘਰਸ਼ ਕਰਨਾ ਸਟਾਰਟ ਕਰਤਾ। ਜੋ ਇਸਨੇ ਇਹਨਾਂ ਨੂੰ ਉਪਾਧੀ ਦਿੱਤੀ ਸੀ, ਪਦਵੀ ਦਿੱਤੀ ਸੀ, ਉਹ 1735 ਈਸਵੀ ਦੇ ਵਿੱਚ ਨਵਾਬ ਕਪੂਰ ਤੋਂ ਨਵਾਬ ਦੀ ਪਦਵੀ ਅਤੇ ਜੋ ਜਾਗੀਰ ਸੀ ਉਹ ਇਸਨੇ ਵਾਪਸ ਲੈ ਲਈ ਸੀ। ਇਸ ਦੇ ਟਾਈਮ ਵਿੱਚ ਜੀ ਦੀਵਾਨ ਲਖਪਤ ਰਾਏ ਜੋ ਬੁੱਢਾ ਦਲ ਦੇ ਸੈਨਿਕਾਂ ਨੂੰ ਜੋ ਸਨ ਉਹਨਾਂ ਨੇ ਬਿਆਰੀ ਦਬਾਬ ਦੇ ਵਿੱਚੋਂ ਕੱਢ ਦਿੱਤਾ ਸੀ। ਤਾਂ ਉਹਨਾਂ ਨੂੰ ਜੋ ਪਨਾਹ ਦਿੱਤੀ ਸੀ ਉਹ ਬਾਬਾ ਆਲਾ ਸਿੰਘ ਨੇ ਦਿੱਤੀ ਸੀ ਅਤੇ ਆਪਣੀ ਰਾਜਧਾਨੀ ਬਰਨਾਲਾ ਦੇ ਵਿੱਚ ਉਹਨਾਂ ਨੂੰ ਰੱਖਿਆ ਸੀ। ਚੁੰਨੀਆਂ ਦਾ ਸਥਾਨ ਸੀ ਜੀ ਜਿੱਥੇ ਸਿੱਖਾਂ ਦੇ ਮੁਗਲਾਂ ਦੇ ਵਿੱਚ ਲੜਾਈ ਹੋਈ ਸੀ। ਤਾਂ ਇਸ ਟਾਈਮ ਜੋ ਦੀਵਾਨ ਲਖਪਤ ਰਾਏ ਸੀ, ਆਪਾਂ ਨੂੰ ਕੁਐਸਚਨ ਪੁੱਛਿਆ ਜਾਂਦਾ ਜੀ ਲਖਪਤ ਰਾਏ ਕੌਣ ਸੀ, ਤਾਂ ਲਖਪਤ ਰਾਏ ਦੀਵਾਨ ਸੀ। ਇਸ ਦਾ ਭਤੀਜਾ ਸੀ ਦੁਨੀ ਚੰਦ, ਜਮਾਲ ਖਾਂ ਅਤੇ ਤਤਾਰ ਖਾਂ। ਇਹ ਜੋ ਸਾਰੇ ਪਰਸਨ ਸਨ ਇਹ ਇੱਥੇ ਜੋ ਲੜਾਈ ਹੋਈ ਸੀ ਇਸ ਦੇ ਵਿੱਚ ਮਾਰੇ ਗਏ ਸਨ। ਕਿੱਥੇ ਹੋਈ ਸੀ ਜੀ, ਚੂੜੀਆਂ ਨਾਮ ਦੇ ਸਥਾਨ ਦੇ ਵਿੱਚ। ਨੈਕਸਟ ਹੈ ਜੀ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ। ਭਾਈ ਮਨੀ ਸਿੰਘ ਜੀ ਦਾ ਜੀ ਥੋੜ੍ਹੀ ਜਿਹੀ ਆਪਾਂ ਜੀਵਨ ਬਾਰੇ ਪੜ੍ਹਦੇ ਹਾਂ। ਬਚਪਨ ਦਾ ਨਾਮ ਮਨੀ ਰਾਮ ਸੀ, ਜਨਮ ਇਹਨਾਂ ਦਾ 1673 ਈਸਵੀ ਦੇ ਵਿੱਚ ਮਾਲਵਾ ਦੇ ਪਿੰਡ ਲੌਂਗੋਵਾਲ 'ਚ ਅਕੋਈ 'ਚ ਹੋਇਆ। ਇਹਨਾਂ ਦੇ ਭਰਾ ਦਾ ਨਾਮ ਸੀ ਜੀ ਭਾਈ ਦਿਆਲਾ, ਜੋ 1675 ਈਸਵੀ ਵਿੱਚ 9ਵੇਂ ਗੁਰੂ ਤੇਗ ਬਹਾਦਰ ਜੀ ਨਾਲ ਦਿੱਲੀ 'ਚ ਸ਼ਹੀਦ ਹੋਏ ਸੀ, ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਨ। ਅਤੇ 1721 ਈਸਵੀ ਵਿੱਚ ਜੋ ਤੱਤ ਅਤੇ ਬੰਦਈ ਖਾਲਸਾ ਸੀ ਉਹਨਾਂ ਵਿੱਚ ਇਹਨਾਂ ਨੇ ਸਮਝੌਤਾ ਕਰਵਾਇਆ ਸੀ, ਮਾਤਾ ਸੁੰਦਰੀ ਕੌਰ ਨੇ ਭੇਜਿਆ ਸੀ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ। ਅਤੇ 24 ਜੂਨ 1734 ਈਸਵੀ ਨੂੰ ਭਾਈ ਮਨੀ ਸਿੰਘ ਨੂੰ ਜਦ ਧਰਮ ਛੱਡਣ ਲਈ ਕਿਹਾ ਗਿਆ ਸੀ ਤਾਂ ਇਹਨਾਂ ਨੇ ਮਨ੍ਹਾ ਕਰ ਦਿੱਤਾ, ਤਾਂ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਤਾਂ ਆਪਾਂ ਨੂੰ ਕੁਐਸਚਨ ਆਉਂਦਾ ਹੈ ਜੀ, ਜਦ ਭਾਈ ਮਨੀ ਸਿੰਘ ਦੀ ਸ਼ਹੀਦੀ ਹੋਈ ਸੀ ਤਾਂ ਉਸ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ, ਤਾਂ ਉਹ ਸੀ ਜੀ ਜ਼ਕਰੀਆ ਖਾਨ। ਇਸ ਤੋਂ ਬਾਅਦ ਜੀ ਇਸ ਦੇ ਟਾਈਮ ਵਿੱਚ ਜੀ ਨਾਦਰ ਸ਼ਾਹ ਹੈ ਜੋ ਹਮਲਾ ਕਰਦਾ ਹੈ। ਨਾਦਰ ਸ਼ਾਹ ਕੌਣ ਸੀ ਜੀ, ਈਰਾਨ ਦਾ ਸ਼ਾਸਕ ਸੀ। 1739 ਈਸਵੀ ਵਿੱਚ ਮੁਗਲ ਸਰਦਾਰ ਨਿਜ਼ਾਮ ਉਲ ਮੁਲਕ ਦੇ ਕਹਿਣ 'ਤੇ ਨੇ ਪਹਿਲੀ ਵਾਰੀ ਇੰਡੀਆ 'ਤੇ ਹਮਲਾ ਕੀਤਾ ਸੀ। ਉਸ ਸਮੇਂ ਮੁਗਲ ਬਾਦਸ਼ਾਹ ਜੋ ਮੁਹੰਮਦ ਸ਼ਾਹ ਸੀ ਉਸਨੇ ਕਰਮਉਦੀਨ ਖਾਂ ਦੇ ਅਧੀਨ 13 ਫਰਵਰੀ 1739 ਨੂੰ ਕਰਨਾਲ ਦੇ ਸਥਾਨ 'ਤੇ ਸੈਨਾ ਭੇਜੀ ਸੀ, ਪਰ ਇਸ ਲੜਾਈ ਵਿੱਚ ਜੋ ਨਾਦਰ ਸ਼ਾਹ ਹੈ ਉਹ ਜਿੱਤਿਆ ਸੀ। ਇਸ ਨੇ ਜੀ ਦਿੱਲੀ ਨੂੰ ਲੁੱਟਿਆ ਸੀ ਅਤੇ ਜਾਂਦਾ ਹੋਇਆ ਨਾਦਰ ਸ਼ਾਹ ਅਖਨੂਰ ਨਾਂ ਦੇ ਜਦੋਂ ਸਥਾਨ 'ਤੇ ਪਹੁੰਚਿਆ ਸੀ ਤਾਂ ਇਸ ਨੂੰ ਉੱਥੇ ਵੀ ਸਿੱਖਾਂ ਦੇ ਨਾਲ ਸਾਹਮਣਾ ਕਰਨਾ ਪਿਆ, ਇਸ ਦੀ ਭਾਰੀ ਲੜਾਈ ਹੋਈ ਸੀ। ਅਤੇ ਜਾਂਦਾ ਹੋਇਆ ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਕਿਹਾ ਗਿਆ ਸੀ ਕਿ ਸਿੱਖਾਂ ਨੂੰ ਕੋਈ ਵੀ ਤਾਕਤ ਨਹੀਂ ਰੋਕ ਸਕਦੀ, ਇਹ ਬਹੁਤ ਸ਼ਕਤੀਸ਼ਾਲੀ ਹਨ। ਤਾਂ ਇਸ 'ਤੇ ਜੋ ਚੀਜ਼ ਸੀ ਇਹਦਾ ਜ਼ਕਰੀਆ ਖਾਨ 'ਤੇ ਬਹੁਤ ਪ੍ਰਭਾਵ ਪਿਆ ਅਤੇ ਇਸਨੇ ਇਹ ਸੋਚਿਆ ਵੀ ਮੈਂ ਹੁਣ ਸਿੱਧੇ ਤੌਰ 'ਤੇ ਇਹਨਾਂ ਨੂੰ ਸਿੱਖਾਂ ਨੂੰ ਮਾਰਨਾ ਸਟਾਰਟ ਕਰ ਦਿੱਤਾ। ਤਾਂ ਨੈਕਸਟ ਪੁਆਇੰਟ ਹੈ ਜੀ ਜ਼ਕਰੀਆ ਖਾਨ ਦਾ ਸਿੱਖਾਂ ਨੂੰ ਖਤਮ ਕਰਨ ਦਾ ਫੈਸਲਾ।
ਤਾਂ ਪਹਿਲਾਂ ਹੈ ਭਾਈ ਬੋਤਾ ਸਿੰਘ ਜੀ ਦੀ ਸ਼ਹੀਦੀ। ਬੋਤਾ ਸਿੰਘ ਅਤੇ ਗਰਜਾ ਸਿੰਘ ਨਾਮ ਦੇ ਦੋ ਪਰਸਨ ਸਨ। ਸਰਾਏ ਨੂਰਦੀਨ ਵਿਖੇ ਚੌਂਕੀ ਲਾ ਕੇ ਇਹ ਚੁੰਗੀ ਕਰ ਲੈਂਦੇ ਸਨ। ਤਾਂ 1739 ਈਸਵੀ ਦੇ ਵਿੱਚ ਮੁਗਲਾਂ ਨੇ ਜਦੋਂ ਇਹਨਾਂ ਪਿੱਛਾ ਕਰ ਰਹੇ ਸਨ ਇਹਨਾਂ ਨੂੰ ਮਾਰ ਦਿੱਤਾ ਸੀ। ਮੁਗਲਾਂ ਨਾਲ ਲੜਦੇ ਹੋਏ ਇਹਨਾਂ ਦੀ ਡੈਥ ਹੋ ਗਈ ਸੀ। ਨੈਕਸਟ ਹੈ ਜੀ ਭਾਈ ਮਹਿਤਾਬ ਸਿੰਘ ਅਤੇ ਭਾਈ ਸੁੱਖਾ ਸਿੰਘ। ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਪਿੰਡ ਦੇ ਚੌਧਰੀ ਮੱਸਾ ਰੰਗੜ ਨੂੰ ਇਹਨਾਂ ਨੇ ਮਾਰਿਆ ਸੀ। ਅਤੇ ਜੋ ਭਾਈ ਮਹਿਤਾਬ ਸਿੰਘ ਸਨ ਇਹ ਜੀ ਜੈਪੁਰ ਦੇ ਸਨ। ਇਹਨਾਂ ਨੇ ਹੀ ਮੱਸਾ ਰੰਗੜ ਨੂੰ ਮਾਰਿਆ ਸੀ। ਆਪਾਂ ਨੂੰ ਪੁੱਛਿਆ ਜਾਂਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚੋਂ ਮੱਸਾ ਰੰਗੜ ਨੂੰ ਕਿਸ ਨੇ ਮਾਰਿਆ ਸੀ, ਤਾਂ ਉਹ ਮਾਰਿਆ ਸੀ ਜੀ ਭਾਈ ਮਹਿਤਾਬ ਸਿੰਘ ਨੇ। ਤਾਂ ਹੁਣ ਕੁਐਸਚਨ ਹੈ ਜੀ ਇਹਨਾਂ ਨੇ ਕਿਉਂ ਮਾਰਿਆ ਸੀ? ਕਿਉਂਕਿ ਜੋ ਸ਼੍ਰੀ ਹਰਿਮੰਦਰ ਸਾਹਿਬ ਆ ਅੰਮ੍ਰਿਤਸਰ ਆਪਣਾ ਗੋਲਡਨ ਟੈਂਪਲ, ਉਸ ਦੀ ਇਹਨਾਂ ਨੇ ਪਵਿੱਤਰਤਾ ਨੂੰ ਭੰਗ ਕੀਤਾ ਸੀ ਮੱਸਾ ਰੰਗੜ ਨੇ। ਇਹ ਰੋਜ਼ ਗੁਰਦੁਆਰਾ ਸਾਹਿਬ ਵਿੱਚ ਉੱਥੇ ਬੈਠ ਕੇ ਸ਼ਰਾਬ ਪੀਂਦਾ ਸੀ, ਜੂਆ ਖੇਡਦਾ ਸੀ। ਤਾਂ ਜੋ ਸਿੱਖ ਸੀ ਉਹ ਇਸ ਦੇ ਬਹੁਤ ਅਗੇਂਸਟ ਸਨ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਦੋਨਾਂ ਨੇ ਇੱਕ ਪਲੈਨ ਬਣਾਇਆ ਸੀ। ਇਹਨਾਂ ਨੇ ਕੀ ਯੋਜਨਾ ਬਣਾਈ ਸੀ ਜੀ? ਇਹਨਾਂ ਨੇ ਬੋਰੀਆਂ ਵਿੱਚ ਕਿਹਾ ਸੀ ਅਸੀਂ ਬਹੁਤ ਸਾਰੇ ਪੈਸੇ ਲੈ ਕੇ ਆਏ ਹਾਂ। ਇਹਨਾਂ ਨੇ ਥੱਲੇ ਪੱਥਰ ਵਗੈਰਾ ਰੱਖ ਕੇ ਵਿੱਚ ਹੋਰ ਸਾਰੀਆਂ ਚੀਜ਼ਾਂ ਭਰ ਕੇ ਲੈ ਕੇ ਆਏ ਸੀ। ਥੱਲੇ ਪੱਥਰ ਵਗੈਰਾ ਸੀ, ਉੱਪਰ ਸਿੱਕੇ ਵਗੈਰਾ ਭਰ ਕੇ ਲੈ ਕੇ ਆਏ ਸੀ। ਅਤੇ ਜਦ ਇਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਸਿੱਕੇ ਭੇਂਟ ਕਰਨਾ ਚਾਹੁੰਦੇ ਹਾਂ, ਤਾਂ ਜੋ ਹੀ ਮੱਸਾ ਰੰਗੜ ਨੇ ਬੋਰੀ ਖੋਲ੍ਹ ਕੇ ਬੋਰੀ ਦੇ ਵਿੱਚ ਦੇਖਣ ਦੀ ਟਰਾਈ ਕੀਤੀ, ਤਾਂ ਇਹਨਾਂ ਨੇ ਕੀ ਕੀਤਾ ਜੀ ਉਸਦਾ ਸਿਰ ਹੈ ਉਹ ਤਲਵਾਰ ਦੇ ਨਾਲ ਧੜ ਨਾਲੋਂ ਵੱਖ ਕਰ ਦਿੱਤਾ ਸੀ। ਤਾਂ ਇਹ ਚੀਜ਼ ਆਪਾਂ ਯਾਦ ਰੱਖਣੀ ਹੈ ਜੀ, ਇਹ ਕਦੋਂ ਹੋਇਆ ਸੀ? 1740 ਈਸਵੀ ਦੇ ਵਿੱਚ। ਨੈਕਸਟ ਹੈ ਜੀ ਬਾਲ ਹਕੀਕਤ ਰਾਏ ਦੀ ਸ਼ਹੀਦੀ। ਬਾਲ ਹਕੀਕਤ ਰਾਏ ਜੀ ਭਾਗਮਲਪੁਰੀ ਦਾ ਮੁੰਡਾ ਸੀ, 11 ਸਾਲ ਦੀ ਉਮਰ ਸੀ ਅਤੇ ਨਾਨਕ ਮੱਤ ਦਾ ਪੈਰੋਕਾਰ ਸੀ, ਮਤਲਬ ਨਾਨਕ ਮੱਤ ਨੂੰ ਮੰਨਦਾ ਸੀ। ਇਹ ਨਾਨਕ ਮੱਤ ਦਾ ਪੈਰੋਕਾਰ ਸੀ ਜੀ। ਅਤੇ ਇਹਦਾ ਜੋ ਵਿਆਹ ਸੀ ਬਟਾਲਾ ਦੇ ਕਿਸ਼ਨ ਸਿੰਘ ਉੱਪਲ ਦੀ ਕੁੜੀ ਨਾਲ ਹੋਇਆ ਸੀ। ਇਹ ਮਸਜਿਦ ਵਿੱਚ ਫਾਰਸੀ ਪੜ੍ਹਨ ਜਾਂਦਾ ਸੀ, ਤਾਂ ਉਸ ਟਾਈਮ ਜੋ ਮੌਲਵੀ ਸੀ ਉਹਨੇ ਹਿੰਦੂ ਦੇਵਤਿਆਂ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ ਸੀ, ਅਤੇ ਉਸਨੇ ਜੋ ਵੀ ਸ਼ਬਦ ਵਰਤੇ ਸੀ ਸੇਮ ਹੀ ਹਕੀਕਤ ਨੇ ਬੀਬੀ ਫਾਤਿਮਾ ਲਈ ਵਰਤੇ। ਅਤੇ ਇਸ ਚੀਜ਼ 'ਤੇ ਗੁੱਸੇ ਹੋ ਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ, ਲਾਹੌਰ ਭੇਜਿਆ ਗਿਆ ਅਤੇ 1742 ਈਸਵੀ ਦੇ ਵਿੱਚ ਇਸ ਨੂੰ ਸ਼ਹੀਦ ਕਰ ਦਿੱਤਾ ਗਿਆ। ਨੈਕਸਟ ਹੈ ਜੀ ਭਾਈ ਤਾਰੂ ਸਿੰਘ ਦੀ ਸ਼ਹੀਦੀ। ਇਹ ਕਿੱਥੋਂ ਦੇ ਨਿਵਾਸੀ ਸਨ? ਮਾਝੇ ਦੇ ਪੂਲਾ ਪਿੰਡ ਦੇ। ਅਤੇ ਜੰਡਿਆਲੇ ਦੇ ਹਰ ਭਗਤ ਜੋ ਸੀ ਉਹਨਾਂ ਨੇ ਇਸਨੂੰ ਧੋਖੇ ਦੇ ਨਾਲ ਗ੍ਰਿਫਤਾਰ ਕਰਵਾ ਦਿੱਤਾ ਸੀ। ਇਹ ਖੇਤੀਬਾੜੀ ਦਾ ਕੰਮ ਕਰਦੇ ਸਨ ਅਤੇ ਜੋ ਵੀ ਖੇਤੀ 'ਚ ਆਮਦਨ ਵਗੈਰਾ ਹੁੰਦੀ ਸੀ ਉਸ ਨਾਲ ਜੋ ਸਿੱਖ ਸਨ ਉਹਨਾਂ ਦੀ ਸਹਾਇਤਾ ਕਰਦੇ ਸਨ। ਸਿਰਫ ਇਸੇ ਚੀਜ਼ ਦੇ ਕਰਕੇ ਹੀ, ਕਿਉਂਕਿ ਸਿੱਖਾਂ ਦੀ ਹੈਲਪ ਕਰਦੇ ਸਨ, ਹਰਭਗਤ ਸਿੰਘ ਨੇ ਇਸਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ। ਅਤੇ ਇਸਨੂੰ ਜੋ ਗੁਰਦੁਆਰਾ ਸ਼ਹੀਦ ਗੰਜ ਸੀ ਉੱਥੇ ਲਾਹੌਰ 'ਚ ਗ੍ਰਿਫਤਾਰ ਕਰਕੇ ਰੱਖਿਆ ਗਿਆ। ਅਤੇ 22 ਦਿਨਾਂ ਦੇ ਬਾਅਦ 1 ਜੁਲਾਈ 1745 ਈਸਵੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਹਨਾਂ ਨੂੰ ਜੀ ਕਿੱਦਾਂ ਸ਼ਹੀਦ ਕੀਤਾ ਗਿਆ ਸੀ? ਇਹਨਾਂ ਦੀ ਜੋ ਖੋਪੜੀ ਸੀ ਉਹ ਉਤਾਰ ਦਿੱਤੀ ਗਈ ਸੀ, ਕਿਉਂਕਿ ਵਾਲ ਕਟਵਾਉਣ ਲਈ ਕਿਹਾ ਸੀ, ਪਰ ਇਹਨਾਂ ਨੇ ਕਿਹਾ ਕਿ ਅਸੀਂ ਵਾਲ ਨਹੀਂ ਕਟਵਾਵਾਂਗੇ, ਤਾਂ ਇਹਨਾਂ ਦੀ ਜੋ ਖੋਪੜੀ ਸੀ ਉਤਾਰ ਦਿੱਤੀ। ਤਾਂ ਉਸ ਟਾਈਮ ਇਹ ਨਾਲ ਦੀ ਨਾਲ ਚੁਪਜੀ ਸਾਹਿਬ ਦਾ ਆਪਣਾ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ, ਅਤੇ ਇਹਨਾਂ ਦਾ ਜੋ ਸਾਰਾ ਸਰੀਰ ਸੀ ਉਹ ਲਹੂ ਨਾਲ ਲਹੂ ਲਹਾਨ ਹੋ ਗਿਆ ਸੀ, ਪਰ ਇਹਨਾਂ ਨੇ ਬਿਲਕੁਲ ਵੀ ਸੀ ਨਹੀਂ ਸੀ ਕੀਤੀ। ਤਾਂ ਇਸ ਟਾਈਮ ਦੇ ਵਿੱਚ ਜਦੋਂ 22 ਦਿਨਾਂ ਬਾਅਦ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਤਾਂ ਆਪਾਂ ਡੇਟ ਯਾਦ ਰੱਖਣੀ ਹੈ 1 ਜੁਲਾਈ 1745 ਈਸਵੀ। ਤਾਂ ਇਹਨਾਂ ਦੀ ਸ਼ਹੀਦੀ ਦੇ ਨਾਲ ਜੋ ਸਿੱਖ ਸੀ ਉਹਨਾਂ ਵਿੱਚ ਇੱਕ ਨਵਾਂ ਜੋਸ਼ ਭਰ ਗਿਆ ਸੀ। ਜਦੋਂ ਹੀ ਇਹਨਾਂ ਨੇ ਸ਼ਹੀਦ ਕੀਤਾ ਸੀ ਤਾਰੂ ਸਿੰਘ ਨੂੰ, ਤਾਂ ਇਹਨਾਂ ਦਾ ਜੋ ਪਿਸ਼ਾਬ ਸੀ, ਜ਼ਕਰੀਆ ਖਾਨ ਜੋ ਸੀ, ਤਾਂ ਜ਼ਕਰੀਆ ਖਾਨ ਦਾ ਜੋ ਪਿਸ਼ਾਬ ਸੀ ਉਹ ਬੰਦ ਹੋ ਗਿਆ ਸੀ, ਕਿਉਂਕਿ ਜਦੋਂ ਤੋਂ ਇਹਨੇ ਖੋਪੜੀ ਉਤਾਰਨ ਦਾ ਹੁਕਮ ਦਿੱਤਾ ਸੀ ਤਾਂ ਇਹਦਾ ਜੋ ਸਰੀਰ ਸੀ ਬਿਲਕੁਲ ਹੀ ਇਸਦਾ ਸਾਥ ਛੱਡਣਾ ਸਟਾਰਟ ਹੋ ਗਿਆ, ਇਹਦਾ ਪਿਸ਼ਾਬ ਬੰਦ ਹੋ ਗਿਆ ਸੀ। ਤਾਂ ਇਸ ਨੂੰ ਆਪਣੀ ਗਲਤੀ ਦੀ ਇਸਨੇ ਮਾਫ਼ੀ ਵੀ ਮੰਗੀ ਸੀ ਤਾਰੂ ਸਿੰਘ ਕੋਲ ਵੀ ਆਇਆ ਸੀ, ਪਰ ਉਹਨਾਂ ਨੇ ਬਿਲਕੁਲ ਵੀ ਕੋਈ ਜਵਾਬ ਨਹੀਂ ਦਿੱਤਾ। ਅਤੇ ਅੰਤ ਦੇ ਵਿੱਚ 1 ਜੁਲਾਈ 1745 ਈਸਵੀ ਨੂੰ ਜੋ ਜ਼ਕਰੀਆ ਖਾਨ ਸੀ ਉਸ ਦੀ ਵੀ ਮੌਤ ਹੋ ਗਈ ਸੀ। ਤਾਂ ਆਪਾਂ ਯਾਦ ਰੱਖਣਾ ਹੈ ਜੀ ਭਾਈ ਤਾਰੂ ਸਿੰਘ ਨੂੰ ਸ਼ਹੀਦ ਵੀ ਉਦੋਂ ਹੀ ਕੀਤਾ ਗਿਆ, ਅਤੇ ਜੋ ਜ਼ਕਰੀਆ ਖਾਨ ਸੀ ਉਸ ਦੀ ਵੀ ਮੌਤ 1 ਜੁਲਾਈ 1745 ਈਸਵੀ ਨੂੰ ਹੋਈ ਸੀ। ਇਸ ਤੋਂ ਬਾਅਦ ਜੀ 1745 ਈਸਵੀ ਵਿੱਚ ਜਦ ਇਸ ਦੀ ਮੌਤ ਹੋ ਗਈ, ਤਾਂ ਨੈਕਸਟ ਜੋ ਲਾਹੌਰ ਜਾਂ ਪੰਜਾਬ ਦਾ ਗਵਰਨਰ ਬਣਦੇ ਉਹ ਜੀ ਯਹੀਆ ਖਾਨ, 1745 ਤੋਂ 1747 ਈਸਵੀ ਤੱਕ। 1745 ਈਸਵੀ ਦੇ ਵਿੱਚ ਇਸ ਨੂੰ ਜੋ ਲਾਹੌਰ ਦਾ ਗਵਰਨਰ ਨਿਯੁਕਤ ਕੀਤਾ ਗਿਆ ਸੀ। ਇਹ ਵੀ ਆਪਣੇ ਪਿਤਾ ਵਾਲੀ ਇਹਨੇ ਨੀਤੀ ਅਪਣਾਈ ਸੀ, ਜੋ ਸਿੱਖ ਸੀ ਉਹਨਾਂ 'ਤੇ ਜ਼ੁਲਮ ਇਹ ਕਰਦਾ ਰਿਹਾ ਸੀ। ਇਸ ਦੇ ਟਾਈਮ ਵਿੱਚ ਆਪਾਂ ਯਾਦ ਰੱਖਣਾ ਹੈ ਜੀ ਜਸਪਤ ਰਾਏ ਦੀ ਮੌਤ ਹੋਈ ਸੀ। 1746 ਈਸਵੀ ਦੇ ਵਿੱਚ ਜੋ ਸਿੱਖ ਸੀ ਉਹ ਅਹਿਮਦਾਬਾਦ ਗੁਰਦੁਆਰਾ ਰੋੜੀ ਸਾਹਿਬ ਜਾ ਰਹੇ ਸੀ, ਤਾਂ ਗੋਂਦਲਾਵਾਲਾ ਨਾਂ ਦੇ ਸਥਾਨ 'ਤੇ ਉਹਨਾਂ ਨੇ ਕੁਛ ਸਿੱਖਾਂ ਨੇ ਭੇਡ ਬੱਕਰੀਆਂ ਫੜ ਲਈਆਂ ਸੀ। ਤਾਂ ਜੋ ਉਹਨਾਂ ਦੀਆਂ ਭੇਡ ਬੱਕਰੀਆਂ ਫੜੀਆਂ ਸੀ ਉਹਨਾਂ ਨੇ ਜੋ ਉਸ ਟਾਈਮ ਯਹੀਆ ਖਾਂ ਦਾ ਮਾਲ ਮੰਤਰੀ ਸੀ ਅਤੇ ਦੀਵਾਨ ਲਖਪਤ ਰਾਏ ਦਾ ਭਰਾ ਸੀ ਜਸਪਤ ਰਾਏ,
ਉਹਨਾਂ ਨੂੰ ਸ਼ਿਕਾਇਤ ਕੀਤੀ ਸੀ ਤਾਂ ਇੱਥੇ ਜੋ ਲੜਾਈ ਹੋਈ ਸੀ ਸਿੱਖਾਂ ਅਤੇ ਇਹਨਾਂ ਦੇ ਵਿੱਚ ਤਾਂ ਇਸ ਵਿੱਚ ਜੋ ਜਸਪਤ ਰਾਏ ਸੀ ਉਹ ਮਰ ਗਿਆ ਸੀ। ਦੀਵਾਨ ਲਖਪਤ ਰਾਏ ਬਹੁਤ ਗੁੱਸੇ ਹੋ ਗਿਆ ਸੀ ਤਾਂ ਲੋਕ ਇਸ ਤੋਂ ਇੰਨਾ ਡਰਨ ਲੱਗ ਗਏ ਸੀ ਅਤੇ ਇਸ ਦੇ ਟਾਈਮ ਵਿੱਚ ਜੋ ਗੁੜ ਵੀ ਸੀ ਲੋਕ ਗੁੜ ਨੂੰ ਵੀ ਰੂੜੀ ਕਹਿਣ ਲੱਗ ਗਏ ਸੀ ਕਿਉਂਕਿ ਇਹਨਾਂ ਨੂੰ ਡਰ ਸੀ ਕਿ ਕਿਤੇ ਉਹਨਾਂ ਨੂੰ ਇੱਦਾਂ ਨਾ ਲੱਗੇ ਕਿ ਅਸੀਂ ਗੁਰੂ ਸ਼ਬਦ ਵਰਤ ਰਹੇ ਹਾਂ ਤਾਂ ਉਹਨਾਂ ਨੇ ਜੋ ਗੁੜ ਸੀ ਗੁੜ ਨੂੰ ਵੀ ਰੂੜੀ ਕਹਿਣਾ ਸਟਾਰਟ ਕਰ ਦਿੱਤਾ ਸੀ ਕਿਉਂਕਿ ਆਪਣੇ ਭਰਾ ਦੀ ਡੈਥ ਤੋਂ ਬਾਅਦ ਇਹ ਬਿਲਕੁਲ ਹੀ ਪਾਗਲ ਹੋ ਗਿਆ ਸੀ। ਨੈਕਸਟ ਹੈ ਜੀ ਛੋਟਾ ਘੱਲੂਘਾਰ ਆ। ਇਹ ਕਿਸ ਦੇ ਟਾਈਮ ਹੋਇਆ ਸੀ ਆਪਾਂ ਯਾਦ ਰੱਖਣਾ ਹੈ, ਜਾਈਆ ਖਾਨ ਦੇ ਟਾਈਮ 10 ਮਾਰਚ 1746 ਈਸਵੀ ਵਿੱਚ ਕਾਨੂੰਵਾਂ ਦੇ ਨਾਂ ਦੇ ਸਥਾਨ 'ਤੇ ਜਾਈਆ ਖਾਨ ਨੇ ਸਿੱਖਾਂ ਦਾ ਪਿੱਛਾ ਕਰਨ ਲਈ ਜੋ ਦੀਵਾਨ ਲਖਪਤ ਰਾਏ ਸੀ ਉਹਦੇ ਅਧੀਨ ਸੈਨਾ ਭੇਜੀ ਸੀ। ਜੱਸਾ ਸਿੰਘ ਅਤੇ ਨਵਾਬ ਕਪੂਰ ਸਿੰਘ ਜੀ ਇਹਨਾਂ ਨੇ ਸਿੱਖਾਂ ਨੂੰ ਲੜਨ ਲਈ ਕਿਹਾ ਸੀ। ਇਸ ਵਿੱਚ 7000 ਸਿੱਖਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ। ਕਿੱਥੇ ਹੋਇਆ ਸੀ ਜੀ? ਕਾਨੂੰਵਾਂ ਨਾਂ ਦੇ ਸਥਾਨ 'ਤੇ 10 ਮਾਰਚ 1746 ਈਸਵੀ ਨੂੰ ਜਾਈਆ ਖਾਂ ਉਸ ਟਾਈਮ ਸੀ, ਦੀਵਾਨ ਲਖਪਤ ਰਾਏ ਸੀ, ਨਵਾਬ ਕਪੂਰ ਸਿੰਘ ਅਤੇ ਜੱਸਾ ਸਿੰਘ ਆਹਲੂਵਾਲੀਆ ਸੀ ਅਤੇ ਇਸ ਨੂੰ ਛੋਟਾ ਘੱਲੂਘਾਰ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਹੈ ਜੀ ਜੋ ਜਾਈਆ ਖਾਂ ਹੈ 1746 ਈਸਵੀ ਵਿੱਚ ਇਸਦਾ ਛੋਟਾ ਭਰਾ ਸ਼ਾਹ ਨਵਾਜ਼ ਖਾਂ ਉਸਨੇ ਇਸਦੇ ਅਗੇਂਸਟ ਵਿਦਰੋਹ ਕਰ ਦਿੱਤਾ ਸੀ ਤਾਂ ਜੋ ਸ਼ਾਹ ਨਵਾਜ਼ ਸੀ ਉਹਨੇ ਜਾਈਆ ਅਤੇ ਜੋ ਲਖਪਤ ਰਾਏ ਸੀ ਇਹਨਾਂ ਦੋਨਾਂ ਨੂੰ ਹੀ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ। ਇਸ ਤੋਂ ਬਾਅਦ ਆਉਂਦਾ ਹੈ ਜੀ 1748-53 ਈਸਵੀ ਤੱਕ ਮੀਰ ਮੰਨੂ, ਜਿਸ ਨੂੰ ਕੀ ਟਾਈਟਲ ਦੇ ਨਾਲ ਜਾਣਿਆ ਜਾਂਦਾ ਹੈ? ਮੋਇਨ ਉਲ ਮੁਲਕ। ਇਹ ਬਹੁਤ ਇੰਪੋਰਟੈਂਟ ਹੈ ਜੀ। ਦਿੱਲੀ ਦੇ ਮੁਹੰਮਦ ਸ਼ਾਹ ਰੰਗੀਲੇ ਦਾ ਮੰਤਰੀ ਸੀ ਕਮਰ ਉਦਦੀਨ, ਉਸਦਾ ਹੀ ਮੁੰਡਾ ਸੀ, ਇਹਦੇ ਫਾਦਰ ਦਾ ਨਾਮ ਸੀ ਕੀ ਸੀ? ਕਮਰ ਉਦਦੀਨ। ਅਹਿਮਦ ਸ਼ਾਹ ਅਬਦਾਲੀ ਨੂੰ ਪਹਿਲੇ ਹਮਲੇ ਦੇ ਵਿੱਚ ਉਸਨੇ ਹਰਾਇਆ ਸੀ ਅਤੇ ਸ਼ਾਹ ਨਵਾਜ਼ ਦੇ ਸੱਦੇ 'ਤੇ 1748 ਨੂੰ ਜੋ ਅਹਿਮਦ ਸ਼ਾਹ ਅਬਦਾਲੀ ਸੀ ਉਹਨੇ ਹਮਲਾ ਕੀਤਾ ਸੀ ਤਾਂ ਉਸ ਟਾਈਮ ਦੇ ਵਿੱਚ ਜੋ ਮੁਹੰਮਦ ਸ਼ਾਹ ਰੰਗੀਲੇ ਸੀ ਉਹਨੇ ਕਮਰੂਦੀਨ ਨੂੰ ਭੇਜਿਆ ਸੀ, ਪਰ ਇਸਦਾ ਜੋ ਫਾਦਰ ਸੀ ਉਹ ਮਾਨੂਪੁਰ ਨਾਮ ਦੇ ਸਥਾਨ ਦੇ ਨੇੜੇ ਮਰ ਗਿਆ। ਆਪਣੇ ਫਾਦਰ ਦੀ ਡੈਥ ਤੋਂ ਬਾਅਦ ਉੱਥੇ ਹੀ ਮੌਜੂਦ ਦੇ ਮੈਦਾਨ ਵਿੱਚ ਹੀ ਜੋ ਮੀਰ ਮੰਨੂ ਸੀ ਉਸ ਨੂੰ ਸੈਨਾਪਤੀ ਨਿਯੁਕਤ ਕੀਤਾ ਗਿਆ ਸੀ ਅਤੇ ਇਸ ਲੜਾਈ ਵਿੱਚ ਇਸਨੇ ਜੋ ਅਹਿਮਦ ਸ਼ਾਹ ਅਬਦਾਲੀ ਸੀ ਉਸ ਨੂੰ ਹਰਾ ਦਿੱਤਾ ਸੀ ਅਤੇ ਇਸ ਤਰ੍ਹਾਂ ਜੋ ਮੀਰ ਮੰਨੂ ਸੀ ਉਹਨੂੰ ਬਹੁਤ ਵਧੀਆ ਇੱਕ ਸੈਨਾਪਤੀ ਉਸਦੇ ਟਾਈਮ ਵਿੱਚ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ ਜੀ ਦਿੱਲੀ ਦਾ ਬਾਦਸ਼ਾਹ ਸੀ ਮੁਹੰਮਦ ਸ਼ਾਹ ਰੰਗੀਲੇ, ਉਹਨੇ ਮੀਰ ਮੰਨੂ ਨੂੰ ਪੰਜਾਬ ਦਾ ਗਵਰਨਰ ਬਣਾਇਆ ਸੀ ਅਤੇ ਮੀਰ ਮੰਨੂ ਜਿੱਦਾਂ ਪਹਿਲਾਂ ਦੱਸਿਆ ਅਹਿਮਦ ਸ਼ਾਹ ਅਬਦਾਲੀ ਖਿਲਾਫ ਵੀ ਲੜਿਆ ਸੀ। ਮੀਰ ਮੰਨੂ ਨੇ ਲਾਹੌਰ ਦੇ ਦੀਵਾਨ ਕੌੜਾ ਮੱਲ ਨੂੰ, ਜਲੰਧਰ ਦਬਾਬ ਦਾ ਫੌਜਦਾਰ ਅਦੀਨਾ ਬੇਗ ਨੂੰ, ਤਾਂ ਉਸ ਟਾਈਮ ਦੇ ਵਿੱਚ ਆਪਾਂ ਯਾਦ ਰੱਖਣਾ ਹੈ ਕਿ ਮੀਰ ਮੰਨੂ ਨੇ ਕਿਸ ਨੂੰ ਕੀ ਬਣਾਇਆ ਸੀ? ਲਾਹੌਰ ਦਾ ਦੀਵਾਨ ਬਣਾਇਆ ਸੀ ਜੀ ਕੌੜਾ ਮੱਲ ਨੂੰ। ਆਪਾਂ ਪੁੱਛਿਆ ਜਾਂਦਾ ਹੈ ਕਿ ਉਸ ਟਾਈਮ ਦੇ ਵਿੱਚ ਲਾਹੌਰ ਦਾ ਦੀਵਾਨ ਮੀਰ ਮੰਨੂ ਦੇ ਟਾਈਮ 'ਚ ਕੌਣ ਸੀ? ਕੌੜਾ ਮੱਲ। ਅਤੇ ਜਲੰਧਰ ਦਬਾਬ ਦਾ ਫੌਜਦਾਰ ਕੌਣ ਸੀ ਜੀ? ਅਦੀਨਾ ਬੇਗ। ਇਸ ਦੇ ਟਾਈਮ ਵਿੱਚ ਜੀ ਰਾਮ ਰੋਣੀ ਕਿਲ੍ਹੇ ਨੂੰ ਘੇਰਾ ਪਾਇਆ ਗਿਆ ਸੀ 1747 ਈਸਵੀ ਦੇ ਵਿੱਚ। ਹਰਿਮੰਦਰ ਸਾਹਿਬ ਦੇ ਵਿੱਚ ਜੋ ਦੀਵਾਲੀ ਵਾਲਾ ਦਿਨ ਸੀ ਉੱਥੇ ਸਿੱਖ ਇਕੱਠੇ ਹੋਏ ਸੀ ਤਾਂ ਜੋ ਮੀਰ ਮੰਨੂ ਸੀ ਉਹਨੇ ਰਾਮ ਰੋਣੀ ਦਾ ਕਿਲ੍ਹਾ ਘੇਰਿਆ ਸੀ ਅਤੇ ਸਿੱਖਾਂ ਨੇ ਜੱਸਾ ਸਿੰਘ ਰਾਮਗੜੀਆ ਨੂੰ ਮਦਦ ਉਸ ਤੋਂ ਮੰਗੀ ਸੀ ਤਾਂ ਕਿ ਉਹ ਇਹਨਾਂ ਦਾ ਚੰਗੀ ਤਰ੍ਹਾਂ ਸਾਹਮਣਾ ਜੋ ਹੈ ਕਰ ਸਕਣ। ਨੈਕਸਟ ਹੈ ਜੀ ਅਹਿਮਦ ਸ਼ਾਹ ਅਬਦਾਲੀ ਦਾ ਦੂਸਰਾ ਹਮਲਾ ਅਤੇ ਮੀਰ ਮੰਨੂ ਦੀ ਹਾਰ। ਸਡੋਰਾ ਨਾਂ ਦੇ ਸਥਾਨ 'ਤੇ 1748 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦੂਸਰਾ ਹਮਲਾ ਕੀਤਾ ਸੀ, ਪਰ ਇਸ ਲੜਾਈ ਦੇ ਵਿੱਚ ਜੋ ਮੀਰ ਮੰਨੂ ਸੀ ਉਹ ਇਸ ਲੜਾਈ ਦੇ ਵਿੱਚ ਹਾਰ ਗਿਆ ਸੀ ਅਤੇ ਹਾਰ ਦੇ ਨਤੀਜੇ ਵਜੋਂ ਜੋ ਰਿਜ਼ਲਟ ਸੀ ਉਸ ਲਈ ਉਹਨੇ ਅਹਿਮਦ ਸ਼ਾਹ ਅਬਦਾਲੀ ਨੂੰ 14 ਲੱਖ ਰੁਪਏ ਸਾਲਾਨਾ ਦੇਣਾ ਮੰਨ ਲਏ ਸੀ ਵੀ ਮੈਂ ਤੁਹਾਨੂੰ 14 ਲੱਖ ਰੁਪਏ ਸਾਲ ਦੇ ਦਿਆ ਕਰਾਂਗਾ। ਨੈਕਸਟ ਹੈ ਜੀ ਨਾਸਿਰ ਖਾਂ ਅਤੇ ਸ਼ਾਹ ਨਿਵਾਜ਼ ਖਾਨ ਜਦੋਂ ਵਿਦਰੋਹ ਸੀ ਉਸ ਨੂੰ ਦਬਾਉਣਾ। ਇਹ ਜੀ ਚਾਰ ਪਰਗਨਿਆਂ ਦਾ ਗਵਰਨਰ ਇਹਨੂੰ ਮੀਰ ਮੰਨੂ ਨੇ ਬਣਾਇਆ ਸੀ ਅਤੇ ਇਹ ਮੁਲਤਾਨ ਦਾ ਗਵਰਨਰ ਸੀ। ਇਸ ਦੇ ਟਾਈਮ ਵਿੱਚ ਜੋ ਸ਼ਾਹ ਸੀ ਸ਼ਾਹ ਦੇ ਟਾਈਮ ਦੇ ਵਿੱਚ ਵਿਰੋਧ ਕੀਤਾ ਸੀ ਦੀਵਾਨ ਕੌੜਾ ਮੱਲ ਦੀ ਮਦਦ ਦੇ ਨਾਲ ਇਹਨੇ ਦਬਾਇਆ ਸੀ ਅਤੇ ਮੁਲਤਾਨ ਦਾ ਨਵਾਂ ਗਵਰਨਰ ਫਿਰ ਕਿਸ ਨੂੰ ਬਣਾ ਦਿੱਤਾ ਗਿਆ ਸੀ? ਦੀਵਾਨ ਕੌੜਾ ਮੱਲ ਨੂੰ। ਪਹਿਲਾਂ ਸੀ ਜੀ ਸ਼ਾਹ ਨਵਾਜ਼ ਅਤੇ ਇਸ ਦੇ ਟਾਈਮ ਵਿੱਚ ਜੋ ਵਿਦਰੋਹ ਹੋਇਆ ਸੀ ਉਸਨੂੰ ਦਬਾਉਣ ਲਈ ਦੀਵਾਨ ਕੌੜਾ ਮੱਲ ਨੇ ਹੈਲਪ ਕੀਤੀ ਸੀ ਤਾਂ ਨਵਾਂ ਮੁਲਤਾਨ ਦਾ ਜੋ ਗਵਰਨਰ ਹੈ ਉਹ ਦੀਵਾਨ ਕੌੜਾ ਮੱਲ ਨੂੰ ਹੀ ਬਣਾ ਦਿੱਤਾ ਸੀ। ਆਪਣੇ ਫਾਦਰ ਦੀ ਡੈਥ ਤੋਂ ਬਾਅਦ ਉੱਥੇ ਹੀ ਮੌਜੂਦ ਦੇ ਮੈਦਾਨ ਵਿੱਚ ਹੀ ਜੋ ਮੀਰ ਮੰਨੂ ਸੀ ਉਸ ਨੂੰ ਸੈਨਾਪਤੀ ਨਿਯੁਕਤ ਕੀਤਾ ਗਿਆ ਸੀ ਅਤੇ ਇਸ ਲੜਾਈ ਵਿੱਚ ਇਸਨੇ ਜੋ ਅਹਿਮਦ ਸ਼ਾਹ ਅਬਦਾਲੀ ਸੀ ਉਸ ਨੂੰ ਹਰਾ ਦਿੱਤਾ ਸੀ ਅਤੇ ਇਸ ਤਰ੍ਹਾਂ ਜੋ ਮੀਰ ਮੰਨੂ ਸੀ ਉਹਨੂੰ ਬਹੁਤ ਵਧੀਆ ਇੱਕ ਸੈਨਾਪਤੀ ਉਸਦੇ ਟਾਈਮ ਵਿੱਚ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ ਜੀ ਦਿੱਲੀ ਦਾ ਬਾਦਸ਼ਾਹ ਸੀ ਮੁਹੰਮਦ ਸ਼ਾਹ ਰੰਗੀਲੇ, ਉਹਨੇ ਮੀਰ ਮੰਨੂ ਨੂੰ ਪੰਜਾਬ ਦਾ ਗਵਰਨਰ ਬਣਾਇਆ ਸੀ ਅਤੇ ਮੀਰ ਮੰਨੂ ਜਿੱਦਾਂ ਪਹਿਲਾਂ ਦੱਸਿਆ ਅਹਿਮਦ ਸ਼ਾਹ ਅਬਦਾਲੀ ਖਿਲਾਫ ਵੀ ਲੜਿਆ ਸੀ। ਮੀਰ ਮੰਨੂ ਨੇ ਲਾਹੌਰ ਦੇ ਦੀਵਾਨ ਕੌੜਾ ਮੱਲ ਨੂੰ, ਜਲੰਧਰ ਦਬਾਬ ਦਾ ਫੌਜਦਾਰ ਅਦੀਨਾ ਬੇਗ ਨੂੰ, ਤਾਂ ਉਸ ਟਾਈਮ ਦੇ ਵਿੱਚ ਆਪਾਂ ਯਾਦ ਰੱਖਣਾ ਹੈ ਕਿ ਮੀਰ ਮੰਨੂ ਨੇ ਕਿਸ ਨੂੰ ਕੀ ਬਣਾਇਆ ਸੀ?
ਲਾਹੌਰ ਦਾ ਦੀਵਾਨ ਬਣਾਇਆ ਸੀ ਜੀ ਕੌੜਾ ਮੱਲ ਨੂੰ। ਆਪਾਂ ਪੁੱਛਿਆ ਜਾਂਦਾ ਕਿ ਉਸ ਟਾਈਮ ਦੇ ਵਿੱਚ ਲਾਹੌਰ ਦਾ ਦੀਵਾਨ ਮੀਰ ਮੰਨੂ ਟਾਈਮ 'ਚ ਕੌਣ ਸੀ? ਕੌੜਾ ਮੱਲ। ਅਤੇ ਜਲੰਧਰ ਦੁਆਰ ਦਾ ਫੌਜਦਾਰ ਕੌਣ ਸੀ ਜੀ? ਅਦੀਨਾ ਬੇਗ। ਇਸ ਦੇ ਟਾਈਮ ਵਿੱਚ ਜੀ ਰਾਮ ਰੋਣੀ ਕਿਲ੍ਹੇ ਨੂੰ ਘੇਰਾ ਪਾਇਆ ਗਿਆ ਸੀ ਅਕਤੂਬਰ 1747 ਈਸਵੀ ਦੇ ਵਿੱਚ। ਹਰਿਮੰਦਰ ਸਾਹਿਬ ਦੇ ਵਿੱਚ ਜੋ ਦੀਵਾਲੀ ਵਾਲਾ ਦਿਨ ਸੀ ਉੱਥੇ ਸਿੱਖ ਇਕੱਠੇ ਹੋਏ ਸੀ, ਤਾਂ ਜੋ ਮੀਰ ਮੰਨੂ ਸੀ ਉਹਨੇ ਰਾਮ ਰੋਣੀ ਦਾ ਕਿਲ੍ਹਾ ਘੇਰਿਆ ਸੀ ਅਤੇ ਸਿੱਖਾਂ ਨੇ ਜੱਸਾ ਸਿੰਘ ਰਾਮਗੜੀਆ ਨੂੰ ਮਦਦ ਉਸ ਤੋਂ ਮੰਗੀ ਸੀ ਤਾਂ ਕਿ ਉਹ ਇਹਨਾਂ ਦਾ ਚੰਗੀ ਤਰ੍ਹਾਂ ਸਾਹਮਣਾ ਜੋ ਹੈ ਕਰ ਸਕਣ। ਨੈਕਸਟ ਹੈ ਜੀ ਅਹਿਮਦ ਸ਼ਾਹ ਅਬਦਾਲੀ ਦਾ ਦੂਸਰਾ ਹਮਲਾ ਅਤੇ ਮੀਰ ਮੰਨੂ ਦੀ ਹਾਰ। ਸੁਡੋਰਾ ਨਾਂ ਦੇ ਸਥਾਨ 'ਤੇ 1748 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦੂਸਰਾ ਹਮਲਾ ਕੀਤਾ ਸੀ, ਪਰ ਇਸ ਲੜਾਈ ਦੇ ਵਿੱਚ ਜੋ ਮੀਰ ਮੰਨੂ ਸੀ ਉਹ ਇਸ ਲੜਾਈ ਦੇ ਵਿੱਚ ਹਾਰ ਗਿਆ ਸੀ ਅਤੇ ਹਾਰ ਦੇ ਨਤੀਜੇ ਵਜੋਂ ਜੋ ਰਿਜ਼ਲਟ ਸੀ ਉਸ ਲਈ ਉਹਨੇ ਅਹਿਮਦ ਸ਼ਾਹ ਅਬਦਾਲੀ ਨੂੰ 14 ਲੱਖ ਰੁਪਏ ਸਾਲਾਨਾ ਦੇਣਾ ਮੰਨ ਲਏ ਸੀ ਵੀ ਮੈਂ ਤੁਹਾਨੂੰ 14 ਲੱਖ ਰੁਪਏ ਸਾਲ ਦੇ। ਨੈਕਸਟ ਹੈ ਜੀ ਨਾਸਿਰ ਖਾਂ ਅਤੇ ਸ਼ਾਹ ਨਿਵਾਜ਼ ਨੇ ਜੋ ਵਿਦਰੋਹ ਕੀਤਾ ਸੀ ਉਸ ਨੂੰ ਦਬਾਉਣਾ। ਇਸ ਵਿੱਚ ਆਪਾਂ ਗੱਲ ਕਰਦੇ ਹਾਂ ਜੋ ਨਾਸਿਰ ਖਾਂ ਸੀ ਇਸ ਨੂੰ ਚਾਰ ਪਗਨਿਆਂ ਦਾ ਗਵਰਨਰ ਬਣਾਇਆ ਗਿਆ ਸੀ। ਕਿਸ ਨੇ? ਮੀਰ ਮੰਨੂ ਨੇ ਬਣਾਇਆ ਸੀ। ਜੋ ਸ਼ਾਹ ਨਿਵਾਜ਼ ਸੀ ਇਹ ਜੀ ਮੁਲਤਾਨ ਦਾ ਗਵਰਨਰ ਸੀ। ਜੋ ਦਿੱਲੀ ਦਾ ਵਜ਼ੀਰ ਸੀ ਸਫਦਰ ਜੰਗ ਉਹਨੇ ਮੀਰ ਮੰਨੂ ਦੇ ਵਿਰੁੱਧ ਜੋ ਨਾਸਿਰ ਖਾਂ ਸੀ ਉਸ ਨੂੰ ਭੜਕਾਇਆ ਸੀ, ਜਿਸ 'ਤੇ ਨਾਸਿਰ ਖਾਂ ਨੇ ਸੀ ਵਿਦਰੋਹ ਕਰ ਦਿੱਤਾ ਸੀ। ਅਤੇ ਨਾਸਿਰ ਖਾਂ ਨੇ ਹੀ ਸ਼ਾਹ ਨਵਾਜ਼ ਖਾਂ ਨੂੰ ਭੜਕਾਇਆ ਸੀ, ਜਿਸ ਦੇ ਵਿੱਚ ਸ਼ਾਹ ਨਵਾਜ਼ ਖਾਂ ਨੇ ਵੀ ਮੁਲਤਾਨ ਦੇ ਵਿੱਚ ਜੋ ਸੀ ਵਿਦਰੋਹ ਕਰ ਦਿੱਤਾ ਸੀ, ਕਿਉਂਕਿ ਜੇ ਜੋ ਸਫਦਰ ਜੰਗ ਸੀ ਉਸਦੇ ਉਕਸਾਉਣ 'ਤੇ ਹੀ ਇਹਨਾਂ ਨੇ ਵਿਦਰੋਹ ਕੀਤਾ ਸੀ। ਅਤੇ ਸਫਦਰ ਜੰਗ ਨੇ ਮੀਰ ਮੰਨੂ ਨੂੰ ਹਰਾਉਣ ਦੇ ਬਦਲੇ ਸ਼ਾਹ ਨਵਾਜ਼ ਨੂੰ ਕਿਹਾ ਸੀ ਮੈਂ ਤੁਹਾਨੂੰ ਲਾਹੌਰ ਦਾ ਗਵਰਨਰ ਬਣਾਵਾਂਗਾ। ਸਾਰਿਆਂ ਨੂੰ ਪਹਿਲਾਂ ਮੀਰ ਮੰਨੂ ਨੇ ਕੀ ਕੀਤਾ ਜੀ? ਹੈਲਪ ਲਈ ਅਦੀਨਾ ਬੇਗ ਦੀ, ਜਿਸ ਦੀ ਹੈਲਪ ਦੇ ਨਾਲ ਉਸਨੇ ਜੋ ਨਾਸਿਰ ਖਾਂ ਸੀ ਉਸ ਨੂੰ ਹਰਾਇਆ। ਇਸ ਤੋਂ ਬਾਅਦ ਉਸਨੇ ਦੀਵਾਨ ਕੌੜਾ ਮੱਲ ਦੀ ਹੈਲਪ ਦੇ ਨਾਲ ਜੋ ਸ਼ਾਹ ਨਿਵਾਜ਼ ਸੀ ਉਸ ਦਾ ਜੋ ਵਿਦਰੋਹ ਸੀ ਉਸ ਨੂੰ ਦਬਾਇਆ ਅਤੇ ਸ਼ਾਹ ਨਿਵਾਜ਼ ਜੋ ਦੀਵਾਨ ਕੌੜਾ ਸੀ ਉਸ ਨੂੰ ਹੁਣ ਮੁਲਤਾਨ ਦਾ ਨਵਾਂ ਗਵਰਨਰ ਬਣਾ ਦਿੱਤਾ ਸੀ। ਤਾਂ ਆਪਾਂ ਯਾਦ ਰੱਖਣਾ ਜੀ ਮੁਲਤਾਨ ਦਾ ਨਵਾਂ ਗਵਰਨਰ ਕਿਸ ਨੂੰ ਬਣਾਇਆ ਗਿਆ? ਸ਼ਾਹ ਨਿਵਾਜ਼ ਦੇ ਵਿਦਰੋਹ ਤੋਂ ਬਾਅਦ ਦੀਵਾਨ ਕੌੜਾ ਮੱਲ ਨੂੰ, ਅਤੇ ਦੀਵਾਨ ਕੌੜਾ ਮੱਲ ਨੂੰ ਹੀ ਇੱਥੇ ਮਹਾਰਾਜਾ ਬਹਾਦਰ ਦੀ ਉਪਾਧੀ ਦਿੱਤੀ। ਤਾਂ ਆਪਾਂ ਨੂੰ ਕੁਐਸਚਨ ਆਉਂਦਾ ਹੈ ਜੀ ਮਹਾਰਾਜਾ ਬਹਾਦਰ ਦੀ ਉਪਾਧੀ ਕਿਸ ਨੇ ਦਿੱਤੀ ਸੀ? ਮੀਰ ਮੰਨੂ ਨੂੰ ਮੀਰ ਮੰਨੂ ਨੇ ਦਿੱਤੀ ਸੀ ਮਹਾਰਾਜਾ ਬਹਾਦਰ ਦੀ ਉਪਾਧੀ ਕਿਸ ਨੂੰ? ਕੌੜਾ ਮੱਲ ਨੂੰ। ਕੌੜਾ ਮੱਲ ਨੂੰ ਜੀ ਦਿੱਤੀ ਸੀ ਮੀਰ ਮੰਨੂ ਨੇ ਮਹਾਰਾਜਾ ਬਹਾਦਰ ਦੀ ਉਪਾਧੀ। ਨੈਕਸਟ ਹੈ ਜੀ 1752 ਈਸਵੀ ਦੇ ਵਿੱਚ 6 ਮਾਰਚ ਨੂੰ ਜੋ 14 ਲੱਖ ਰੁਪਇਆ ਸੀ ਉਹ ਅਬਦਾਲੀ ਨੂੰ ਨਹੀਂ ਭੇਜਿਆ ਮੀਰ ਮੰਨੂ ਨੇ, ਤਾਂ ਦੋਨਾਂ ਵਿੱਚ ਲੜਾਈ ਹੋਈ ਸੀ, ਮੀਰ ਮੰਨੂ ਇਸ ਵਿੱਚ ਹਾਰ ਗਿਆ ਅਤੇ ਕੌੜਾ ਮੱਲ ਇਸ ਦੇ ਵਿੱਚ ਮਾਰਿਆ ਗਿਆ ਸੀ। ਇਸ ਤੋਂ ਬਾਅਦ ਜੀ ਜਦੋਂ ਗ੍ਰਿਫਤਾਰੀ ਹੋਈ ਸੀ ਤਾਂ ਅਬਦਾਲੀ ਨੂੰ ਪੁੱਛਿਆ ਸੀ ਕਿ ਮੈਂ ਤੇਰੇ ਨਾਲ ਕਿਹੋ ਜਿਹਾ ਸਲੂਕ ਕਰਾਂ? ਮੀਰ ਮੰਨੂ ਗ੍ਰਿਫਤਾਰ ਹੋ ਗਿਆ ਸੀ ਤਾਂ ਉਹਨੇ ਕਿਹਾ, ਤਾਂ ਮੀਰ ਮੰਨੂ ਨੇ ਕਿਹਾ ਸੀ ਜੇ ਤੂੰ ਵਪਾਰੀ ਆ ਤਾਂ ਮੈਨੂੰ ਵੇਚ ਦੇ, ਜੇ ਤੂੰ ਜ਼ਾਲਮ ਆ ਤਾਂ ਮੈਨੂੰ ਮਾਰ ਦੇ, ਜੇ ਸਮਰਾਟ ਆ ਤਾਂ ਮੈਨੂੰ ਮਾਫ਼ ਕਰ ਦੇ। ਤਾਂ ਇਹ ਸਾਰੀਆਂ ਗੱਲਾਂ ਸੁਣ ਕੇ ਅਬਦਾਲੀ ਨੇ ਮੀਰ ਮੰਨੂ ਨੂੰ ਮਾਫ਼ ਕਰ ਦਿੱਤਾ, ਪੰਜਾਬ ਦਾ ਜੋ ਅਫਗਾਨ ਸੂਬੇਦਾਰੀ ਨੂੰ ਨਿਯੁਕਤ ਕੀਤਾ ਅਤੇ ਅਬਦਾਲੀ ਨੇ ਮੰਨੂ ਨੂੰ ਫਰਜ਼ੰਦ ਖਾਂ ਬਹਾਦਰ ਅਤੇ ਰੁਸਤਮੇ ਹਿੰਦ ਦੀ ਉਪਾਧੀ ਦਿੱਤੀ ਸੀ। ਇਸ ਦੇ ਵਿੱਚ ਜੋ ਵੀ ਉਪਾਧੀਆਂ ਆਈਆਂ ਹਨ ਉਹ ਜੀ ਆਪਾਂ ਚੰਗੀ ਤਰ੍ਹਾਂ ਯਾਦ ਕਰਨੀਆਂ ਹਨ। ਤਾਂ ਮੀਰ ਮੰਨੂ ਸੀ ਇਹਨੇ ਸਿੱਖਾਂ ਵਿਰੁੱਧ ਅਦੀਨਾ ਬੇਗ ਅਤੇ ਸਾਦਕ ਬੇਗ ਨੂੰ ਭੇਜਿਆ ਸੀ, ਪਰ ਇਸ ਵਿੱਚੋਂ ਜੋ ਅਦੀਨਾ ਬੇਗ ਸੀ ਇਹ ਸਿੱਖਾਂ ਦੇ ਨਾਲ ਮਿਲ ਗਿਆ ਸੀ ਕਿਉਂਕਿ ਉਹ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਸੀ। ਤਾਂ ਇਸ ਤਰ੍ਹਾਂ ਇਹਨਾਂ ਨੂੰ ਉਹਨਾਂ ਦੇ ਵਿਦਰੋਹ ਸੀ ਜੋ ਦਬਾਉਣ ਲਈ ਭੇਜਿਆ। ਇਸ ਤੋਂ ਬਾਅਦ ਜੀ 2 ਨਵੰਬਰ 1753 ਈਸਵੀ ਨੂੰ ਤਿਲਕਪੁਰ ਦੇ ਵਿੱਚ ਜਿੱਥੇ ਬਹੁਤ ਸਾਰੇ ਸਿੱਖ ਲੁਕੇ ਹੋਏ ਸਨ, ਮੀਰ ਮੰਨੂ ਉਹਨਾਂ ਨੂੰ ਫੜਨ ਲਈ ਆਪ ਜਾ ਰਿਹਾ ਸੀ ਤਾਂ ਇਹ ਘੋੜੇ 'ਤੇ ਸਵਾਰ ਸੀ। ਜਦ ਇਹ ਘੋੜਾ ਇੱਕਦਮ ਪਤਾ ਨਹੀਂ ਕਿਸ ਤਰ੍ਹਾਂ ਬੇਕਾਬੂ ਹੋ ਗਿਆ ਸੀ ਤਾਂ ਜੋ ਘੋੜੇ ਦੀ ਰਕਾਬ ਸੀ ਉਹਦੇ ਵਿੱਚ ਇਹਦਾ ਪੈਰ ਫਸ ਗਿਆ ਤਾਂ ਇਹਨੂੰ ਥੱਲੇ ਸੈੱਟ ਦਿੱਤਾ ਘੋੜੇ ਨੇ ਅਤੇ ਇਹਨੂੰ ਘਸੀਟਦੇ ਹੋਏ ਕਾਫ਼ੀ ਦੂਰ ਤੱਕ ਲੈ ਗਿਆ। ਅਤੇ ਇਸ ਦੇ ਕਾਰਨ ਹੀ 4 ਨਵੰਬਰ 1753 ਈਸਵੀ ਨੂੰ ਇਸ ਦੀ ਮੌਤ ਹੋ ਗਈ ਸੀ। ਲੋਕ ਕਹਿ ਰਹੇ ਸਨ ਕਿ ਇਹਨੇ ਸਿੱਖਾਂ ਉੱਤੇ ਜੋ ਵੀ ਜ਼ੁਲਮ ਕੀਤੇ ਸੀ ਉਸਦਾ ਬਦਲਾ ਰੱਬ ਨੇ ਲਿਆ ਸੀ। ਅਤੇ ਇਸ ਦੀ ਮੌਤ ਦੀ ਖਬਰ ਸੁਣਦਿਆਂ ਹੀ ਜੋ ਸਿੱਖ ਸਨ ਉਹ ਲਾਹੌਰ ਦੇ ਵਿੱਚ ਦਾਖਲ ਹੋ ਗਏ ਅਤੇ ਉਹਨਾਂ ਨੇ ਆਪਣੇ ਜੋ ਵੀ ਸਿੱਖ ਸਨ ਜਿਨ੍ਹਾਂ ਨੂੰ ਫੜਿਆ ਹੋਇਆ ਸੀ ਉਹਨਾਂ ਨੂੰ ਛੁਡਾਉਣਾ ਸਟਾਰਟ ਕਰ ਦਿੱਤਾ। ਤਾਂ ਇਸ ਦੀ ਸਫਲਤਾ ਦੇ ਨਾਲ ਹੀ ਜੋ ਆਪਣਾ 1753 ਤੱਕ ਦਾ ਟਾਈਮ ਪੀਰੀਅਡ ਹੈ ਉਹ ਕਵਰ ਹੁੰਦਾ ਹੈ ਜੀ। ਅਤੇ ਇਸ ਦੇ ਨਾਲ ਹੀ ਆਪਣੀ ਜੋ ਵੀਡੀਓ ਹੈ ਇਹ ਪੂਰੀ ਇੱਥੇ ਕੰਪਲੀਟ ਹੁੰਦੀ ਹੈ, ਜਿਸ ਦੇ ਵਿੱਚ ਆਪਾਂ ਅਬਦੁਲ ਸਮਦ ਖਾਂ, ਜ਼ਕਰੀਆ ਖਾਂ ਅਤੇ ਮੀਰ ਮੰਨੂ ਦੇ ਸਿੱਖਾਂ ਦੇ ਨਾਲ ਕਿੱਦਾਂ ਦੇ ਸੰਬੰਧ ਸਨ ਉਸਨੂੰ ਕਵਰ ਕੀਤਾ ਹੈ। ਮੈਨੂੰ ਹੋਪ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਥੈਂਕ ਯੂ।